हेलो, सत श्रीकाल मम्मी। होर ठीक हो? हाँ मम्मी, इस सारे ठीक है। तुसी दसो होर की करदे सीगे? बस वधिया मम्मी, काम कार करके हुणी वेले होके बैठे सीगे ते भी थोड़ा फोन आ गया। हाँ जी मम्मी दसो, प्रीति आ रही है? कोई ना मम्मी, तुसी भेज दो। ओ की गल है जवाको, सारा दिन फोन ते लगे रहने हो। ओए कोई चाह जी घुट पिया दो, तड़की दा मैं ही बैठा ना, कंजर दे रसोई च वड़न देने मैनू। आपदे खासू तां बड़ी तू दुद्धी बत्ती पा पा के दिनी है। ओ नाले जे मैं कोई गलत कदम चक लिया ना, तुसी हाथ ला ला के देखोगे, फिर तुसी कहोगे जागर ने की करता। ओ दो भाइयों का पैर है, मैं कहना कानू कानू कानू, ओ मैं तां कंध जी ऊं छड़ती दी, मतलब कानू मैं हूं कर दूंगा कंधा, फिर देखोगे आला दाला। ओ मैं हूं बह के लिया कोई ना, दसा गल सुनू, चाह की घुट पै दो मैनू, तो पार खा मेरे सड़े ने। ठीक है मम्मी, बस चाड़ती। लै मम्मी, इस केड़ी गल है दस? कोई ना, मैं तो पूरा ध्यान रखूंगी मम्मी। होर फिक्र ना करो तुसी, एक किसी का होर घर आ, आपदा तो घर आ मम्मी। कोई ना मम्मी, मैं जीजा जी नू भेज देनी हाँ, वो ले आएंगे उन्हें जाके। सारा दिन काखू धुप्पे मची जाएंगे, खुडा रल गया, कल्ला बंदा की कुछ करूगा, जगे तेली भी जून औखी है। ओए मैं तो कहना ऐतकी ला औखा सौखा साल इन्हों का, रस्सा लपेटी ये भलोइए तंग लागे करना, खुडा रल गया भुखे का। ए भलो सज्जड़ी ले कन्न तेरा ही बैठी है फोन, ए फेल भी दस तू बाद च कर ली फोन जिन्हू करना, भी मैनू तो दो रोटियां गला दे, मैं तो खेत लू जावा, उत्थे सारियां मिर्चा गुडन वाली पे, मक्के वाला कीला जीरी वाला वो लाने वाला पाया, ना कोई सोच ना फिकर, भी मालक तुसी हो, सोच च मैं इदा हो गया। भी कोई गल है कंजल की? ओ मेरे रिकॉर्डन एक अपनों ही अखबा अखबा झोटे वलगा कर रखा ना, कम का डक्का तोड़े ये भी जाना, कदों दो मनिया दे अपनों ही, मैं तो जाके खेत कोई कम धंधा देख ला, तो ऐसा कम धंधा कोई कर लेना नहीं, इतने बड़ा आप आजूगा उत्थे नाल लग लगा के मलचा च दे लाँगे दो गेड़े जेडे गुड्डी फी वी ने, इनू जाके देखता विंगड़ जी जिदे आऊगा दो मनिया। ओ जागड़ो भलोइया कली बोली इन्ना बैठा, वह दो रोटियां अगला दे मैं खा के यार खेत नहीं जावा, मिर्चा गुडन वाली पे, मक्के वाला कीला लाने वाला पाया, ना तू डका दलावे, मेरी तो कली की जून औखी होली है। ओ मेरा रिकॉर्डी हाँ, मेरे दस कंजर का कि बनो बैठी है, और तेरी आ चाची नहीं लोटा दी, सारा दिन फोन ते लगी बैठी रहती है, पहले जगे देख गए ने, चार पांच भाई होंदे थे, एक नू बैठ दे सारे रोटी पकी जाती थी, हैं अजकल तो हाथ नहीं तरह दियाँ, कहने तू कौन है? ओए गल तो तेरी सियानी है जागला, पर हुण कलिया भी की जांदा दी, उदों तां चंगा बड़ा भलोइया हुंदा दी, ओए तू बन के खड़ गया, कहना ना ना बई मैं नहीं, कहना रस्ता लेंदा फेड़ कलों फेड़ कल, ओए मैं भरजाई दे हाथ दा लूंगा, उस बड़ी कहंदी थी कदों, कहंदी मेरे कहने लै मैं रिश्ता कराऊंगी तेनू, हुण कानू पुछदी है? ओ जागड़ा कानू कलवाउंदियां ने पलेइयां रस्ता रस्ता, इहदा कहण कहण नू हुंदियां ने, लै मेरा दा खुड्डा रड़िया पिया, हुण मैं जाणा खेत, दस उत्ते भुक्खा ते सारा दिन कम किवें करूंगा, जे फोन कटू तां गुलगले दू, ओह तू ही लै दो मनियां जाके रसोई चाले खा के मैं जावां खेत नू। सुन तां लै खा के तू भी बौल मरी ना सारा दिन इहना जगे हुए, मेरी तां गल सुन लै, मैनू तां रसोई च बण नहीं दिंदी, कहिंदी गोहे वाले पैर लैके रसोई च बड़ जाणा पोचा खराब कर देना, इहनां दी भैण दा पतौड़ खराब कर देना, कदों मैं भुक्खा मैं होर की खावां, हुण मैं कंधां दे बुरके वड्डा, ओह जाओ सुनदी ते है नहीं, इक भैण दे खसम ने मेरे भाई ने फोन लैके दे रखे इहनू, ऐडा फोन फड़ा रखा, दस की करते नहीं, मैंने तो नहीं फोन लग दिया कर दे, पता नहीं आप जे फोन अपना कट भी दे, पता नहीं फिर की जूं जी मली जाती है, उंगलों जी मार दी जाती है, हूँ मैंने दस उत्तर तू क्या डकया भकाई मली जाना, की दिने वाला दो रोटियां ने, वह बाला बज गए अजे तक जुड़िया ने, होर की दे दोगे? मैं कहना आलू वाले परौंठे खा ले मेरे सारे का, मैं तो भुखा बैठा, तैं चाह तो पी ली होनी, मैं तो चाह भी नहीं पीती। खेत में बग जाए कह दे पढ़ाने कर लिया तू दो मनिया। चाची हाँ की हो गया थोनू, क्यों बोली जाने हो? दो मिनट फोन ते गल भी नहीं कर देंगे है, तुम तो तड़की भोखड़ा लगे आ। चाची चाह कानू कहने, मैं रोटी कहना, खा के जाइए खेत न, खेत कम धंधे करने वाले पे ने,
तू तो गुस्सी कर गई क्यों खाला गुलगले ऐ पैंदियां ने भज भज के दस मिनट सारा कोई देना मेरे चार किले ने मैं तो अड्ड कर लाना जगे रोटी नहीं बंदा कंजल देना चटनी खबा खबा के मेनू बबा सील करने रखी जगे भाई मैं अड्ड होऊंगा मेरी ने पुगदी कहने ਪੁੱਠੀ ਪੈਂਦੇ ਨੇ ਕਦੋਂ ਮਰਜ਼ੀ ਬੁਲਾ ਲੈ ਇਹਨਾਂ ਨੂੰ ਕੀ ਤੁਸੀਂ ਪਕਾਈ ਮਾਰੀ ਜਾਂਦੇ ਹੋ ਰੋਟੀ ਬਣੀ ਪਈ ਆ ਮੈਂ ਬੰਨ ਦਿੰਦੀ ਹਾਂ ਰੋਟੀ ਨਾਲੇ ਮੇਰੀ ਗੱਲ ਸੁਣ ਲਾ ਆਹਦੇ ਚਾਚੇ ਨੂੰ ਜਾ ਕੇ ਕਹਿ ਦੇ ਮੇਰੀ ਛੋਟੀ ਭੈਣ ਆਉਣ ਵਾਲੀ ਆ ਉਹ ਪਿੰਡੋਂ ਚੜੀ ਹੋਈ ਆ ਸਵੇਰ ਦੀ ਅੱਡੇ ਤੇ ਆਊਗੀ ਹੁਣ ਓਏ ਉਹਨੂੰ ਕਾਹਨੂੰ ਔਖਾ ਕਰਦੇ ਹੋ ਕੰਮ ਲੱਗ ਰਿਹਾ ਹੋਊਗਾ ਉਹ ਜਾ ਕੇ ਮੈਂ ਲਿਆਉਂਗਾ ਦੱਸ ਕੀ ਗੱਲ ਇਹ ਜੀ ਹੈ ਤੂੰ ਰਹਿਣ ਦੇ ਬੈਠਾ ਰਹਿ ਤੇ ਤੋ ਚਾਰ ਡਿੰਗਾ ਤਾਂ ਤੁਰੀਆਂ ਨਹੀਂ ਜਾਂਦੀਆਂ ਤੂੰ ਮੇਰੀ ਭੈਣ ਨੂੰ ਲੈ ਕੇ ਆਵੇਂਗਾ ਉਹ ਆਪ ਹੀ ਲਿਆਊਗਾ ਜਾ ਕੇ ਸਾਰੇ ਦਿਨਾਂ ਤੇ ਕੁੱਤੇ ਵਾਲੀ ਪਕਾਈ ਮਾਰੀ ਜਾਣਾ ਓਏ ਚਲ ਕੋਈ ਨਾ ਚਾਚੀ ਕਾਹਨੂੰ ਗਲ ਮੁੰਨੀ ਆ ਇਹ ਦੋ ਮੰਨੀਆਂ ਵਾਲਾ ਦੇ ਮੈਂ ਖਾ ਕੇ ਜਾਵਾਂ ਖੇਤ ਨੂੰ ਮਿਰਚਾਂ ਗੁੱਡਣ ਵਾਲੀਆਂ ਪਈਆਂ ਨੇ ਮੱਕੇ ਵਾਲਾ ਕੀਲਾ ਲਾਉਣ ਵਾਲਾ ਪਿਆ 20 ਵਾਰ ਦੱਸਤਾ ਮੇਰੀ ਤਾਂ ਕੰਜਲ ਦਾ ਕੋਈ ਗੱਲੇ ਨਹੀਂ ਸੁਣਦਾ ਓ ਮੇਰਾ ਰਿਕਾਰਡ ਨਾ ਓ ਤੂੰ ਰੋਟੀ ਲੈ ਦੇ ਇਹਨੂੰ ਪਾ ਕੇ ਰੋਟੀ ਲੈ ਦੇ ਕਾਹਨੂੰ ਬੋਲ ਮਾਰੀ ਜਾਂਦੇ ਓਏ ਚਾਚੀ ਮੈਂ ਕਹਿ ਦੂੰਗਾ ਤੂੰ ਮੇਰਾ ਰੋਟੀ ਦਾ ਦੋ ਮੰਨੀਆਂ ਦੇ ਦੇ ਮੈਂ ਖਾ ਕੇ ਜਾਵਾਂ ਖੇਤ ਨੂੰ ਨਾਲੇ ਚਾਚੇ ਨੂੰ ਸੁਣੇ ਵਾਲਾ ਤੂੰ ਰੋਟੀ ਬਣੀ ਪਈ ਐ ਮੈਂ ਬੰਨ ਦਿੰਨੀ ਆ 2 ਮਿੰਟ ਫੋਨ ਤੇ ਗੱਲ ਕਰਨਾ ਔਖਾ ਕਰਤਾ ਮੈਨੂੰ ਓ ਫਿਰ ਬੰਨ ਦੇ ਹੁਣ ਸਾਡੇ ਛਾਤੀ ਤੇ ਚੜ੍ਹ ਗਈ ਮੇਰੀ ਤੇ ਛਾਤੀ ਤੇ ਚੜ੍ਹ ਜਾ ਮੇਰੀ ਤੇ ਮਾਰ ਦੋ ਮੇਰੇ ਸਾਹ ਮੈਨੂੰ ਓ ਮੇਰੀ ਸੁਣੋ ਕਿ ਜੱਗੇ ਕਹਿੰਦਾ ਮੇਰੀ ਸੁਣੋ ਗੱਲ ਜਾ ਕੇ ਭਾਈ ਭੂਈ ਨੂੰ ਕੁਛ ਨਹੀਂ ਦੱਸਣਾ ਤੈਨੇ ਲੈ ਹੈਟ ਬੋਲਾ ਫੇਰ ਗਾਲਾਂ ਵਾਲਾ ਸਾਧਨ ਕਰਵਾਈ ਜਾਂਦਾ ਓ ਚਾਚੀ ਹੁਣ ਤਾਂ ਇਹ ਗਈ ਆ ਭਲੋਈਆ ਵੀ ਜਾ ਕੇ ਉਹਨੂੰ ਦੱਸਦੀ ਜੇ ਨਾ ਅਸਾ ਮੇਰੇ ਗਾਲਾਂ ਹੀ ਮੈਣਗੇ ਮਰਿਆ ਓ ਸੁਣ ਤਾਂ ਲੈ ਓਏ ਮੈਂ ਤੈਨੂੰ ਕਿੰਨੀ ਵਾਰੀ ਭੁੱਕੀ ਖਵਾਤੀ ਦੇਖ ਲੈ ਤੈਨੂੰ ਜੇ ਐ ਤੈਨੂੰ ਪਊਗਾ ਦਾਰੂਦਾ ਪਿਆ ਦੂੰਗਾ ਜੱਗੇ ਐ ਕਾਹਨੂੰ ਕਰਦਾ ਯਾਰ ਮੇਰੀ ਦਾਲ ਗਲ ਜੂਗੀ ਤੂੰ ਯਾਰ ਕਹਿੰਦੇ ਬੋਲੀ ਗੱਲਾਂ ਕਰੀ ਜਾਂਦਾ ਸ਼ਾਬਾਸ਼ੇ ਤੇਰੇ ਚਾਚਾ ਤੈਨੂੰ ਕੀ ਲੱਗਦਾ ਜੱਗਾ ਬੇਅਣਖੇ ਹੀ ਫਿਰਦਾ ਓਏ ਵੀ ਇੱਕ ਪਊਏ ਤੇ ਡਰ ਜੂਆ ਚਲ ਅਦੀ ਤੈਨੂੰ ਵੇੜ ਗੱਲ ਫਿਰ ਚਲ ਕਰ ਅਦੀਆ ਕਹਿੰਦੇ ਅਦੀਏ ਤੇ ਕਹਿੰਦੇ ਤੈਨੂੰ ਮੈਂ ਅਦੀਆ ਦੇ ਦੂੰਗਾ ਛੱਡ ਬੋਤਲ ਛੱਡ ਦੇ ਬੋਤਲ ਦੇ ਦੂੰਗਾ ਯਾਰ ਲੈ ਚਾਚਾ ਦੇਖ ਲੈ ਮੈਂ ਤਾਂ ਦੇ ਦੂੰ ਇੰਚ ਵਾਲੀ ਓਏ ਚਾਚਾ ਇੱਕ ਗੱਲ ਤਾਂ ਦੱਸ ਜੱਗਲਾ ਇਹ ਉਹੀ ਨੇ ਜੀ ਪਲੀਤੀ ਜਿਹੜੀ ਉਹ ਵਿਆਹ 'ਚ ਬੜਾ ਟੱਪਦੀ ਜੀ ਫਿਰਦੀ ਦੀ ਓਏ ਉਹੀ ਆ ਓਏ ਉਹੀ ਆ ਐਦ ਕਿ ਤਾਂ ਘੜੇ ਦਾ ਕੋਲਾ ਚੱਕਣਾ ਪਊ ਜੱਗੇ ਗਏ ਨੇ ਪਿਛਲੀ ਵਾਰ ਤਾਂ ਕੱਚੀ ਰਹਿ ਗਈ ਗੱਲ ਆ ਤੇ ਮੇਰੀ ਸੁਣ ਗੱਲ ਆ ਤੂੰ ਤਾਂ ਕੀ ਗੱਲ ਹੈ ਉਹੀ ਹੈ ਕਦੋਂ ਭਾਈ ਦਾ ਵਿਆਹ ਤੇ ਆਪਣੇ ਦਾ ਹਾਂ ਰੀਬਨ ਕੱਟਣ ਲੱਗ ਗਈ ਅੱਛਾ ਮੂਰੇ ਖੜੀ ਸੀ ਹਾਂ ਤੈਨੂੰ ਪਤਾ ਨਹੀਂ ਸੀ ਫਿਰ ਮੈਂ ਵੀ ਡਗਿਆ ਹੋਇਆ ਸੀ ਪੂਰਾ ਮੈਂ ਵੀ ਤਿਆਰ ਵਿਆਰ ਹੋ ਕੇ ਗਿਆ ਸੀ ਹਾਂ ਮੈਨੂੰ ਕਹਿੰਦੀ ਐ ਕਰੋ ਪਤਾ ਨਹੀਂ ਹਾਂ 3500 ਰੁਪਏ ਦੋ ਕਹਿੰਦੀ ਅੱਛਾ ਉਹ ਮਾਂ ਭਾਈ ਕਹਿੰਦੇ 3500 ਦੀ ਤਾਂ ਕੋਈ ਗੱਲ ਨਹੀਂ ਹੈਗੀ ਹੈ ਮਾਂ ਜੇ 3500 ਲੈਣਾ ਸੀ ਤਾਂ ਦੋ ਲੈ ਕੇ ਜਾਵਾਂਗੇ ਹਾਂ ਕੰਜਰ ਦੀ ਗੁੱਸਾ ਕਰ ਗਈ ਕਹਿੰਦੀ ਦੋ ਕਿਵੇਂ ਹਾਂ ਉਹ ਮਾਂ ਮੈਂ ਤਾਂ ਮਜ਼ਾਕ ਕਰਦਾ ਸੀ ਤੂੰ ਤਾਂ ਕੰਜਰਾਂ ਦੀ ਮੂੰਹ ਗੁੱਸਾ ਕਰ ਗਈ ਦੱਸ ਮਾਂ ਮੈਂ ਦੇਖ ਲੈ ਜਾ ਕਹਿੰਦਾ ਤੂੰ ਵੀ ਬਹੁਤ ਗੱਪੀ ਬੰਦਾ ਓਏ ਆਪਣਾ ਜੈਬਲਾ ਤਾਂ ਮੈਂ ਨਾਲ ਤਾਂ ਗਿਆ ਸੀ ਪਿੱਛੇ ਲੈ ਮੈਂ ਖੜਿਆ ਸੀ 1100 ਰੁਪਏ ਮੰਗੇ ਉਹ ਤਾਂ ਅਜ ਕੌਣ ਦਿੰਦਾ 3500 ਮਲੀ ਓਏ ਜੱਗੇ ਓਏ ਤੈਨੂੰ ਨਹੀਂ ਪਤਾ ਦੀ ਉਹ ਅੱਖ ਦਾ ਇਸ਼ਾਰਾ ਤੈਨੂੰ ਸਮਝਣਾ ਨਹੀਂ ਆਉਂਦਾ ਬੋਲੇ ਬੰਦੇ ਮੈਂ ਕੱਢਿਆ ਜੇਬ ਚੋਂ ਮੈਂ ਚੱਕ ਕੇ ਥਾਲੀ ਦੇ ਮਾਰਿਆ ਭਗਾ ਕੇ ਓ ਜੱਗਲਾ ਤੈਂ ਹੁਣ ਤੱਕ ਕਲਿਆ ਕੀ ਆ ਤੈਂ ਕਿਹੜਾ ਕੋਈ ਨਰਮਾ ਗੁੱਡਿਆ ਆਹੀ ਲੁੱਚੇ ਕੰਮਾਂ 'ਚ ਹਿਲਿਆ ਸਾਲੀ ਉਮਰ ਲੰਘੀ ਦੇ ਦੇਖ ਲੈ ਨਾ ਕੁਛ ਕੱਟਿਆ ਸਾਲੀ ਉਮਰ ਇਹ ਤੋਂ ਗਾਲਾਂ ਖਾਈ ਨਾ ਉਹ 2-3 ਕਿੱਲਿਆਂ ਦਾ ਮਾਲ ਕਹਿੰਦਾ ਊਂ ਹੀ ਆਪਦੀ ਜੂਨ ਕੁੱਤਿਆਂ ਲਈ ਰੱਖੀ ਆ ਓ ਮੇਰਾ ਰਿਕੋਡੀ ਉਹ ਜੱਗੇ ਤੈਨੂੰ ਖਾ ਕੇ ਮੈਨੂੰ ਤਾਂ ਤੈਨੂੰ ਵੀ ਸੁਰਤ ਨਹੀਂ ਰਹਿੰਦੀ ਹੈ ਨਾ ਊਂ ਹੀ ਚਾਪਲਿਆਂ ਮਰੀ ਹੈ ਨਾ ਮੈਂ ਤੈਨੂੰ ਕਿੰਨੀ ਸੋਹਣੀ ਗੱਲ ਸੁਣਾਉਣ ਲੱਗ ਰਿਹਾ ਕੰਜਰ ਦੇ ਆ ਜਾ ਤੂੰ ਕੰਮ ਕਰਨ ਲੱਗਦਾ ਓਏ ਚਲ ਫਿਰ ਮੈਂ ਜਾ ਕੇ ਚਾਚੇ ਨੂੰ ਕਹਿ ਦੂੰ ਮੈਂ ਜਾ ਕੇ ਲਿਆਉ ਓਏ ਮੇਰੇ ਸੁਣ ਲੈ ਮੈਂ ਤੈਨੂੰ ਪਿਆਰ ਨਾਲ ਕਹਿਣ ਲੱਗਾ ਮਾਮਾ ਖੁੰਡ ਤੇਰਾ ਜਲੂਸ ਕੱਢ ਦੂੰ ਤੇਰੇ ਪਿਆਰ ਨਾਲ ਬੋਲ ਫਿਰ ਮੈਨੂੰ ਪਿਆਰ ਨਾਲ ਤੈਨੂੰ ਮੈਂ ਬੋਤਲ ਦੇ ਦੂੰ ਬਸ ਹਾਂ ਇੰਨੇ ਪਿਆਰ ਨਾਲ ਪਹਿਲਾਂ ਬੋਲ ਪਾ ਤਾਂ ਪਹਿਲੇ ਨਾ ਮੰਨ ਜਾਂਦਾ ਮੈਂ ਬਸ ਚੰਗਾ ਦੂੰ ਓਏ ਮੇਰੇ ਰਿਕੋਡੀ ਚਾਚੀ ਲਿਆ ਦੋ ਮੰਨੀਆਂ ਖਾ ਕੇ ਬੜ ਮੈਂ ਜਾਵਾਂ ਵਗ ਜਾ ਜੱਗੇ ਮੇਰੀ ਦਾਲ ਗਲ ਜੂਗੀ ਪਰਾਂ ਵਗ ਜਾ ਮੇਰੇ ਸਾਲਿਆ ਕਹਿੰਦੇ ਕਿਉਂ ਜਣਾ ਚਾਹੀਦਾ ਹੈ ਇੱਕ ਗੱਲ ਲਾਸਟ ਸੁਣ ਲੈ ਫਿਰ ਮਿਲੀ ਮਲਿਆ ਠੰਡਾ ਚੱਲੀਂਗੇ ਤਾਂ ਪਹਿਲੇ ਦਿਨ ਜਵਾਲੇ ਕਟਾ ਲੈ ਓਏ ਤੈਨੂੰ ਕੀ ਪਤਾ ਉਹ ਤਾਂ ਉਹਦੀ ਤਿਆਰਤੀ ਆਣ ਨੂੰ ਇਹ ਤਾਂ ਮੇਰੇ ਸਾਲੇ ਇਹੀ ਨਹੀਂ ਮੰਨੇ ਤੈਨੂੰ ਕੀ ਦੱਸਾਂ ਜਾਗੜਾ ਉਹਦਾ ਪਈਆ ਕੂੰਚ ਵਲ ਗਈ ਮੈਨੂੰ ਲੱਗਦਾ ਤੇਰਾ ਚਾਦਲਾ ਦੇਖ ਕੇ ਲੋਟ ਆਊ ਬਾਕੀ ਦੇਖ ਲਾ ਭਈ ਮਲ ਜੀ ਤੈਨੂੰ ਕੀ ਪਤਾ ਚਲ ਚੰਗਾ ਵੇਲਾ ਕਹਿੰਦਾ ਮੱਜੀ ਤੋੜਨਾ ਤੋੜ ਮੈਂ ਤਾਂ ਜਾਵਾਂ ਖੇਤ ਨੂੰ ਓਏ ਵਗ ਜਾ ਕਦੋਂ ਦਿਖਾਈ ਉਹਨੂੰ ਮੈਂ ਪੱਟ ਵਾਲੀ ਮੋਰਨੀ ਉਹ ਤਾਂ ਚਗੇੜੇ ਖਾਂਦੀ ਡਿੱਗੂਗੀ ਜੱਗੇ ਕੰਜਰਾਂ ਦੀ ਸੋਹਣੀ ਬਹੁਤ ਹੈ ਓਏ ਜੇ ਦਾਲ ਗਲ ਗਈ ਨਾ
सौ लगे तेन एक बोतल की तेन मैं डब्बा दे दूंगा वही कि काम चल मना देखते हैं की बनता है। चैन उतर गई मैं कहना इधरों बस ना जे कहूगी लेट हो गया साली कहूगी पतंदर की चैन मसा चढ़ूगी फस गई चैन सुकरा सुकरा चढ़गी चढ़गी कहूगी लेट हो गया आई मैं गया पछाण जाती है होली कुछ बन रही है सत श्रीकाल भाई सत श्रीकाल जी लै तू तो पछाण चुनिया हट की दस है पर मैं तो तेन पछाण लिया पछाण लिया उजागर ही है ना तू पानी कौड़ने तू तो कहते भुली नहीं मैनू मैनू तो पछाण च नहीं आई महा पता नहीं कौन बैठे इतने मां चल इस पुछ ला कद ही ना हो तू ही लिकड़ी पर जीजू नहीं आए लैन मैनू जीजू की लखण है वह मोटे दिमाग का कहने भैन वाग लग रहा है तेनू पता कहने कितने इन्ना कता पता नहीं लैन बार कहने जाता बारे अंदर तो मैं ही जाना ठीक है ना और आप चलिए फिर हाँ चल दे पर जाना कहते कोड़ने आ रहे हैं मैंने किड्डी रहे किड्डी घड़ी देखा ऐते फिर ले मैं तो नहीं जानती साइकिल दे ओ बानी तेरे तो करा बैठ था तेरे मुझे लगू कि मैं जहाज से बैठी हूँ ना ना मैं नहीं जानती ओ देख तो बैग तो बड़ा मैंने दस दूँ तेरे को तो रख गए थे बैग दस में ला ना खर्चे मैं एक मिनट खर्चा ले ए चेक कर लॉक भी लाता ठीक है तू बैठता तू कहने तू मेरी भी साली है कि मैं मेरे भाई की साली लगी तू मेरी भी साली लगी मैं दस चलिए उ थोड़ी कह दे कहते साली का रिश्ता था ठीक है ना अद्धे घर वाली साली कहना चल ऐ खड़ जा तू मैं कहना मैं बैठ तू बैठा लै बैठ भाई साइकिल थे ओ लै तू बैठता ओ बावे गल्ला करी जानी दस तू है एला तेन जहाज लगू तो बैठ गई बस हाथ पानी कहते हूं ना डिग जी कहते लंबा करा दे ठीक होर ਕੋੜਨੇ ਪ੍ਰਵਾਹ ਠੀਕ ਹੈ ਹਾਂ ਸਾਰੇ ਵਧੀਆ ਹੈ ਤੁਸੀਂ ਦੱਸੋ ਘਰੇ ਠੀਕ ਠਾਕ ਸਾਰੇ ਹਾਂ ਠੀਕ ਠਾਕ ਆ ਤੂੰ ਤਾਂ ਪਛਾਣ ਚੋਈਆਂ ਨਹੀਂ ਹਟ ਗਈ ਤੂੰ ਪਹਿਲਾਂ ਦੇਖ ਲੈ ਕਦੋਂ ਰੀਵਨ ਕੱਟਣ ਵੇਲੇ ਬਹਿ ਵੇਲੇ ਹੋਰ ਤੇਰੀ ਨਲੀ ਨਹੀਂ ਉੱਤਰਦੀ ਸੀ ਨਾ ਹੁਣ ਦੇਖ ਲੈ ਪੈਂਟ ਵੀ ਬਦਲੇ ਕੱਪੜੀ ਹੋਰ ਪਾਉਣ ਲੱਗ ਗਈ ਤੂੰ ਤਾਂ ਹੁਣ ਮੈਂ ਕਾਲਜ ਪੜ੍ਹਦੀ ਹਾਂ ਫਰਕ ਤਾਂ ਪਾਉਗਾ ਹੀ ਕਾਲਜ ਪੜ੍ਹਦੀ ਹੁਣ ਹਾਂ ਖੁੱਬਾ ਨਹੀਂ ਤੇਰੇ ਚੱਲ ਵਧੀਆ ਇੱਕ ਤਾਂ ਪਤੰਦਰਾਂ ਦੀ ਚੈਨ ਉੱਤਰ ਜਾਂਦੀ ਆ ਵੀ ਪਤਾ ਨਹੀਂ ਕੀ ਤਾਂ ਹੋ ਰਿਹਾ ਕੀ ਨਾ ਤਾਂ ਹੀ ਮੈਨੂੰ ਡਰ ਲੱਗਦਾ ਸੀ ਇਸ ਤੇ ਬੈਠਣ ਤੋਂ ਉਹ ਚਾਹ ਪਤਾ ਕੀ ਕਰਦਾ ਇਹ ਸਾਈਕਲ ਤੈਨੂੰ ਪਤਾ ਕਹਿੰਦੇ ਚੈਨ ਉੱਤਰ ਜਾਂਦਾ ਚੱਲ ਕਹਿੰਦੇ ਤੁਰ ਕੇ ਵਗ ਜਾਵਾਂਗੇ ਨੇੜੇ ਹੀ ਆ ਹੁਣ ਤਾਂ ਹਾਂ ਨੇੜੀ ਹੈ ਸੁਣ ਤਾਂ ਗੱਲ ਮੇਰੀ ਕੋੜ ਨੇ ਮੇਰੀ ਗੱਲ ਸੋਣਾ ਕਿਹੜੀ ਆਪਣੀਆਂ ਗੱਲਾਂ ਨੇ ਪੈਣ ਨੂੰ ਦੱਸੀ ਉਹ ਪਤਾ ਕੀ ਗੱਲ ਹੈ ਉਹ ਤਾਂ ਮੇਰੇ ਤੇ ਹੀ ਲੱਗੀ ਜਾਂਦੇ ਕੋੜ ਨਾਲ ਦੇਖ ਲੈ ਤੈਨੂੰ ਤਾਂ ਪਤਾ ਮੈਂ ਦੇਖ ਲੈ ਕਿੰਨਾ ਚੰਗਾ ਦੇ ਬੰਦਾ ਹੈ ਨਾ ਕਿਹਾ ਮੈਂ ਕਿਤੇ ਮਾੜਾ ਕਰਕੇ ਨਹੀਂ ਰਾਜ ਹੋ ਗਿਆ ਹਾਂ ਉਹ ਤਾਂ ਮੈਨੂੰ ਪਤਾ ਤੂੰ ਕਿੰਨਾ ਚੰਗਾ ਦੇਖ ਰਿਹਾ ਹਾਂ ਦੇਖ ਰਿਹਾ ਨਾ ਹੋਰ ਠੀਕ ਠਾਕ ਹੈ ਹਾਂ ਠੀਕ ਠਾਕ ਚੱਲੀਏ ਆਪਾਂ ਚੱਲਦੇ ਹਾਂ ਤਾਂ ਕੱਪੜੀ ਵਾਲੇ ਸੋਹਣੇ ਪਾਉਣ ਲੱਗ ਗਈ ਕੋੜ ਨੇ ਬਾਲ ਦੇਖ ਲੈ ਤੇਰੇ ਕਿੱਧਰ ਮੈਂ ਦੇਖੀ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਇਦਾਂ ਹੀ ਆ ਹੁਣ ਦੁਨੀਆਦਾਰੀ ਘੁੰਮੀ ਆ ਮੈਂ ਤਾਂ ਸਹੀ ਗੱਲ ਹੈ ਹੁਣ ਮੈਂ ਕਹਿੰਦਾ ਵੱਡੇ ਸਕੂਲ 'ਚ ਲੱਗ ਗਈ ਹੈ ਬਹੁਤ ਵੱਡੇ 'ਚ ਕਾਲਜ ਹੈ ਕਾਲਜ ਹਾਂ ਚਲੋ ਵਧੀਆ ਅੱਜ ਅੱਗੇ ਨੇ ਪਤਾ ਨਹੀਂ ਜਾ ਕੇ ਸੁਨੇਹਾ ਲਾਇਆ ਪਤਾ ਨਹੀਂ ਨਹੀਂ ਹਜੇ ਤੱਕ ਨਹੀਂ ਕੋਈ ਆਇਆ ਹੈਗਾ ਉਹ ਜਵਾਕੜੀ ਵਿਚਾਰੀ ਉੱਥੇ ਬੈਠੀ ਹੋਣੀ ਅੱਡੇ ਤੇ ਡੀਕਦੀ ਹੋਣੀ ਆ ਇੱਕਾ ਸਾਡਾ ਚੋਰਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਇਹ ਵੀ ਨਹੀਂ ਦੇਖਦਾ ਹੈਗਾ ਲੈ ਆ ਕਿੱਧਰੋਂ ਆ ਰਿਹਾ ਚੋਰਾ ਇਹਨੂੰ ਕਿਹਨੇ ਭੇਜਤਾ ਇਹ ਤਾਂ ਤੀਵੀਆਂ ਦੇਖ ਕੇ ਉਈ ਲਾਲਾਂ ਡੇਗ ਲੈਂਦਾ ਕੁੜੀ ਨੂੰ ਇਹਨੇ ਕੁਛ ਕਹਿ ਤਾ ਹੋਵੇ ਆ ਜਾਵੇ ਇਹਨੂੰ ਮੈਂ ਦੱਸਦੀ ਹਾਂ ਪਤਾ
इत्थे कह दे किसे काम नू जदी मेरे गोडे दुखण लग जांदे ने ठरकी ना होवे किसे थां दा ले डिकण लग रही है ले मेरी भैण ता हुंदी है और ठीक है प्रीत दी बोल ते जफ्फी पा के किंदरा दी वीडियो नहीं है मेरी गल सुन आ ठरकी ने तैनू कुछ कहा ता नहीं नहीं मैं दी हुण बाबरियां जियां पट दनी है जे तैनू कुछ कहया दस दे हुण ता मैनू नहीं नहीं दीदी कुछ तो नहीं गया जागर कोई नी पुछदा चल कोई ना मेनू भी जागर कहिंदे ने जे सिद्धी घिओ नाल उंगल नहीं लिकड़दा तां टेढ़ी तां मैनू करनी आउंदी है चल वे जागर मैं तां तेरे जाजीजे नूं ठीक रही सीगी वी ओह लियाऊगा इहनूं पता नहीं कीने कहता वी तूं लिया जाके ਉਹਦਾ ਪਤਾ ਨਹੀਂ ਲੱਗਾ ਕਿਹੜੇ ਟਾਈਮ ਜਾ ਕੇ ਤੈਨੂੰ ਲੈ ਆਇਆ ਹੋਰ ਘਰੇ ਸਾਰੇ ਠੀਕ ਨੇ ਸਾਰੇ ਠੀਕ ਆ ਉਹ ਤਾਂ ਪ੍ਰੀਤ ਦਾ ਬਾਲੀ ਚੰਗੀ ਐ ਇਹ ਤਾਂ ਆਟੇ ਤੇ ਖੜੀ ਦੀ ਉਹ ਮੈਂ ਨੰਗਾ ਜਾਂਦਾ ਦੀ ਉਹ ਮਾਤਾ ਮਨ ਰਿਸ਼ਤੇਦਾਰ ਲੱਗਦੇ ਨੇ ਉਹ ਫਿਰ ਮੈਂ ਸਾਈਕਲ ਦੀ ਬਿਠਾਇਆ ਆ ਹੋ ਦੱਸ ਕੀ ਦੀ ਨਾਲੇ ਮੇਰੀ ਗੱਲ ਸੁਣ ਲੈ ਇੱਧਰ ਆ ਕੇ ਬੈਠ ਜਾ ਬੈਠ ਗਿਆ ਕੁੜੀ ਦੇ ਲਵੇ ਮੈਂ ਕਿਹੜਾ ਤੇ ਚੁੰਡੀਆਂ ਪੜਦਾ ਉਹੀ ਬਗਾਨੀਆਂ ਨਹੀਂ ਗੱਲਾਂ ਸੁਣਦੀਆਂ ਮਾੜੀ ਮੋਟੀ ਸ਼ਰਮ ਕਰ ਲਿਆ ਕਰ ਕਿਸੇ ਘੜੀ ਉਹ ਸ਼ਰਮ ਨੂੰ ਦੱਸ ਮੈਂ ਕੀ ਮਾੜਾ ਕਹ ਤੂੰ ਦੱਸ ਪਹਿਲਾਂ ਇਹ ਤੇਰੇ ਜਵਾਕਾਂ ਵਰਗੀ ਹੈ ਤੂੰ ਤੇ ਚੁੰਡੀਆਂ ਵੜਦਾ ਚੰਗਾ ਲੱਗਦਾ ਉਹ ਫਿਰ ਮੈਂ ਤੈਨੂੰ ਇਹ ਕਿਹਾ ਕਿ ਮੈਂ ਕਿਹੜਾ ਤੇ ਚੁੰਡੀਆਂ ਵੜਦਾ ਮਤਲਬ ਤੇਰੀ ਤਾਂ ਇੰਨੀ ਚੰਗੀ ਹੈ ਦੱਸ ਲੈ ਦੇਖ ਲੈ ਭੋਰਾ ਬੋਲਣ ਦੀ ਅਕਲ ਨਹੀਂ ਇਹਨਾਂ ਨੂੰ ਆਨਸਰ ਫਿਰ ਕਹਿੰਦੀ ਹੈ ਬੋਲਦੀ ਹੈ ਇਹਨਾਂ ਨੂੰ ਆਨਸਰ ਦੇਖੀ ਕਿ ਆਨਸਰ ਲੜਨ ਲੱਗੇ ਕੀ ਗੱਲ ਹੈ ਦੱਸ ਕੇ ਕੋਈ ਮਾੜਾ ਕਹਤਾ ਮੈਨੇ ਤੂੰ ਮੇਰੇ ਕਿਉਂ ਵੱਧ ਪਈਆਂ ਚਾਹ ਪਿਆ ਦੇ ਜਲਸ ਤੂੰ ਕਹਿੰਦੇ ਘੁੱਟ ਲੈ ਕੇ ਐਡੀ ਦੂਰੋਂ ਆਈ ਹੈ ਦੱਸੇ ਸਾਰਾ ਦਿਨ ਚਾਹ ਚਾਹ ਹੋਈ ਪਈ ਆ ਹੁਣ ਮੈਨੂੰ ਨਹੀਂ ਪਤਾ ਵੀ ਮੇਰੀ ਭੈਣ ਆਈ ਹੈ ਮੈਨੂੰ ਚਾਹ ਪਾਣੀ ਦੇਣਾ ਕਿ ਨਹੀਂ ਦੇਣਾ ਹੈਗਾ ਮੇਰੀ ਛਾਤੀ ਤੇ ਬੈਠੇਗੀ ਚੰਗਾ ਥੋੜਾ ਰਿਸ਼ਤੇਦਾਰ ਲੈ ਦੱਡ ਦੂੰ ਮੈਂ ਚੰਗਾ ਮੈਨੂੰ ਬੋਲਣ ਲੱਗ ਰਹੀ ਹੈ ਉਹ ਰਿਸ਼ਤੇਦਾਰ ਮੁੰਡੇ ਲੜਦੇ ਸੋਨੇ ਨਹੀਂ ਲੱਗਦੇ ਇੱਕ ਤਾਂ ਮੰਨਿਆ ਕਰਦੇ ਨੂੰ ਤੂੰ ਮੰਨ ਗਿਆ ਬਗੈਰ ਨਹੀਂ ਤੈਨੂੰ ਭੇਜਿਆ ਸੀ ਕਿਸੇ ਨੇ ਉਹ ਫਿਰ ਹੁਣ ਉੱਥੇ ਅੱਡੇ ਦੇ ਖੜੀ ਸੋਹਣੀ ਲੱਗਦੀ ਸੀ ਲੋਕ ਦੇਖਣ ਲੱਗ ਗਏ ਤੇ ਵੀ ਕਹਿੰਦੇ ਕੌਣ ਹੈ ਉਹ ਤਾਂ ਮਤਲਬ ਸਾਡੀ ਰਿਸ਼ਤੇਦਾਰ ਨਹੀਂ ਹੈ ਤਾਂ ਲੈ ਮੈਂ ਉੱਥੋਂ ਨਾ ਮੈਨੂੰ ਕਹਿ ਕੇ ਤਾਂ ਵਗ ਜਾਂਦਾ ਵੀ ਮੈਂ ਚੱਲਿਆ ਓਏ ਕਾਹਨੂੰ ਤੂੰ ਡਿਸਚੀ ਦੀ ਕੁੜੀ ਐ ਤੂੰ ਕਾਂ ਕੰਮ ਕਰ ਆ ਕੰਮ ਕਰਨ ਵਾਲੇ ਹੋਰ ਕਰ ਅੱਗੇ ਤੋਂ ਭਈ ਮੈਂ ਲੈਂਦੀ ਨਹੀਂ ਹੋਰ ਮਰਜ਼ੀ ਛੁੱਟੀ ਗਏ ਨੇ ਦੱਸ ਚੱਲ ਠੀਕ ਐ ਪ੍ਰੀਤ ਬੈਠ ਮੈਂ ਚਾਹ ਲੈ ਕੇ ਆਉਣੀ ਐ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਉਣੀ ਨੀ ਤੂੰ ਮੇਰੀ ਗੱਲ ਸੁਣ ਇਹ ਤਾਂ ਉਹੀ ਬੌਲ ਮਾਰੀ ਜਾਂਦੀ ਐ ਦੇਖ ਲੈ ਕਿੰਨਾ ਲੜਦੀ ਐ ਮੇਰੇ ਨਾਲ ਓਏ ਇਹਨੂੰ ਕੀ ਪਤਾ ਅੱਖ ਦੇ ਇਸ਼ਾਰੇ ਦਾ ਪਰ ਮੋਟੇ ਦਿਮਾਗ ਦੇ ਨੇ ਦੋਨੇ ਜੀ ਕਹਿੰਦੇ ਹੁਣ ਤੂੰ ਤਾਂ ਪੜ੍ਹੀ ਲਿਖੀ ਤੈਨੂੰ ਤਾਂ ਪਤਾ ਹੈ ਨਾ ਸਾਰੀਆਂ ਗੱਲਾਂ ਦਾ ਹੈ ਤੂੰ ਕੀ ਕਰਦੀ ਐ ਹੁਣ ਕਹਿੰਦੇ ਕੀ ਕਰੇਂਗੀ ਤੂੰ ਅੱਗੇ ਮੈਂ ਤਾਂ ਹਾਈਲਾਈਟਸ ਕਰੂੰਗੀ ਤੇ ਬਾਹਰ ਜਾਊਂਗੀ ਕੀ ਬੌਲ ਮਾਰਦੀ ਐ ਉੱਥੇ ਜਾ ਕੇ ਅੰਗਰੇਜ਼ਾਂ ਦੀ ਲੈਟਰਿੰਗਾਂ ਸਾਫ਼ ਕਰੋਗੇ ਉਹ ਮੈਨੂੰ ਚਾਰ ਕਿੱਲੇ ਆਉਂਦੇ ਨੇ ਤੂੰ ਸਮਝਦੀ ਕਾਹਤੋਂ ਨਹੀਂ ਅੱਖ ਦੇ ਇਸ਼ਾਰੇ ਨੂੰ ਤੂੰ ਕੋੜ ਨੇ ਸਮਝ ਜਾ ਮੇਰੀ ਗੱਲ ਸੁਣ ਤੂੰ ਧਿਆਨ ਨਾਲ ਉਹਦਾ ਬੌਲ ਮਾਰੀ ਜਾਂਦੀ ਐ ਉਈ ਦੱਸ ਤੜਕੇ ਦੇ ਖੇਤ ਨੂੰ ਗਏ ਹੋਏ ਨੇ ਮੁੜ ਕੇ ਨੀ ਆਏ ਪਤਾ ਨੀ ਕਿੱਥੇ ਰਹਿ ਗਏ ਨਾ ਤੁਸੀਂ ਚੰਗੀ ਕਰੀ ਆ ਮੈਂ ਚੰਗੀ ਕਰੀ ਆ ਨਾ ਤੁਹਾਨੂੰ ਇਹਨੇ ਸੁਨੇਹਾ ਨਹੀਂ ਦਿੱਤਾ ਹੈਗਾ ਵੀ ਕੁੜੀ ਲੈ ਕੇ ਆਉਣੀ ਆ ਪ੍ਰੀਤ ਆਈ ਹੋਈ ਆ ਹੈ ਓਏ ਉਹ ਕੰਮ ਦੀ ਗੱਲ ਤਾਂ ਬੋਲਦਾ ਨਹੀਂ ਗਾ ਮੇਰਾ ਸਲਿਆ ਉਹ ਕੁੱਤੇ ਵਾਂਗੂ ਭੌਂਕੀ ਜਾਂਦਾ ਉਹ ਚਾਚਾ ਮੈਂ ਗੁੱਡਣ ਲੱਗ ਗਿਆ ਮਿਲਚਾਂ ਮੇਰੇ ਤਾਂ ਕੰਜਲਾਂ ਦੀ ਦਿਮਾਗ ਤੋਂ ਨਿਕਲ ਗਈ ਉਹ ਚਾਚੀ ਨੇ ਆਖਿਆ ਦੀ ਉਹ ਤਿਲੇ ਦੀ ਸਾਲੀ ਆਉਂਦੀ ਹੋਣੀ ਵੀ ਚਾਚੇ ਨੂੰ ਸੁਨੇਹਾ ਲਾ ਦੀ ਮੈਂ ਤੈਨੂੰ ਦੱਸਣਾ ਭੁੱਲੇ ਗਿਆ ਨਾ ਤੈਨੂੰ ਮੈਂ ਕੀ ਕਹਿ ਕੇ ਭੇਜਿਆ ਸੀਗਾ ਹੈਂ ਵੀ ਤੂੰ ਜਾ ਕੇ ਸੁਨੇਹਾ ਲਾ ਦੀ ਓ ਚੱਲ ਕੋਈ ਨਾ ਚਾਚੀ ਇਕੱਲਾ ਕਿਹੜਾ ਬੰਦਾ ਸੌ ਸਿਆਪੇ ਕਰਨੇ ਪੈਂਦੇ ਨੇ ਉਹਦਾ ਕੰਮ ਦਾ ਡੱਕਾ ਤੋੜਦਾ ਨਹੀਂ ਹੈਗਾ ਦਿਮਾਗ ਚੋਂ ਨਿਕਲ ਗਈ ਇਹਨਾਂ ਨੂੰ ਤਾਂ ਸਾਰਾ ਦਿਨ ਖਾਣ ਪੀਣ ਤੋਂ ਸਿਵਾ ਹੋਰ ਕੋਈ ਸੋਚਦਾ ਨਹੀਂ ਚਾਹ ਦੇ ਦੇ ਰੋਟੀ ਦੇ ਦੇ 2 ਮਿੰਟ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦਾ ਇਹ ਆਪ ਮੇਰਾ ਸਾਲਾ ਕਿਤੇ ਫਿਰਦਾ ਹੋਊਗਾ ਦਿਮਾਗ ਕਿਤੇ ਹੋਊਗਾ ਖਾ ਲਾਂਗਾ ਜੇ ਘੱਟ ਕਰ ਯਾਰ ਗੋਲੀਆਂ ਜਮੀ ਦਿਮਾਗ ਚੱਟਦਾ ਤੇਰਾ ਗੋਲੀਆਂ ਨੇ ਉਹ ਚਾਚਾ ਕਾਣੂ ਚੱਟਦਾ ਦਿਮਾਗ ਆ ਉੱਠਦੇ ਦੇ ਗਾਲਾਂ ਪੈਂਦੇ ਦੇ ਗਾਲਾਂ ਮੇਰਾ ਤਾਂ ਤੁਸੀਂ ਨਾ ਜਲੂਸ ਕੱਢ ਗਿਆ ਨਾਲੇ ਕੱਢਦਾ ਮੈਂ ਸਾਲਾ ਕੰਮ ਨਾਲੇ ਕੂਤ ਬਤੈਣ ਆਪਣੋ ਯਾਰ ਕੰਮ ਦਾ ਤੋੜਦੇ ਨਹੀਂ ਡੱਕਿਆ ਤੂੰ ਤਾਂ ਮੇਲੇ ਤੇ ਜਲ ਜਾਣੇ ਹੋ ਨਾ ਮੇਰੀ ਗੱਲ ਸੁਣ ਜਾ ਤੂੰ ਉਹਦਾ ਕੰਮ ਕਰ ਹੁਣ ਸਾਨੇ ਵੀ ਕੋਈ ਗੱਲਬਾਤ ਕਰਨੀ ਆ ਸਾਰਾ ਦਿਨ ਬਿੜਕਾਂ ਲੈਂਦਾ ਫਿਰੀ ਜਾਂਦਾ ਚੱਕ ਪਾ ਕੱਖ ਚਾਚੀ ਸਾਲਾ ਦੇ ਕੰਮੇ ਗੱਲ ਕਿਆ ਖੇਤ ਦਾ ਸੋਲ ਮੈਂ ਸੱਤਾ ਬਈ ਸਾਲਾ ਕੰਮ ਨਹੀਂ ਮਿਲਿਆ ਆ ਬਹੁਤੀਆਂ ਨਹੀਂ ਗੱਲਾਂ ਮਾਰੀ ਦੀ ਹੁੰਦੀਆਂ ਕੰਮ ਕਰ ਲੈ ਕੰਮ 'ਚ ਧਿਆਨ ਦੇ ਦਿਆ ਕਰ ਚੱਲ ਮੈਨੂੰ ਚਾਹ ਦੀ ਘੁੱਟਾ ਗਲਾ ਦੇ ਚਾਚੀ ਤੂੰ ਹੀ ਬਾਲਾ ਦਿੱਤਾ ਲੰਘ ਦੇ ਟੱਪ ਦੇ ਇਹਨਾਂ ਦੇ ਚਾਹ ਨਾ ਇਹਨਾਂ ਦੀ ਲੋਟ ਆਈ ਕਦੀ ਹਜੇ ਹੁਣ ਤਾਂ ਘਰੇ ਪੈਰ ਤਰਿਆ ਪਹਿਲੀ ਇਹਨੂੰ ਚਾਹ ਦੀ ਪਿਆਸ ਲੱਗੀ
ना मेरी गल सुनो हाँ। दसो चोरा नूं भेजिया नहीं किसी ने करिया नहीं जाके कुड़ी नूं लिया आ नहीं फिर तू मैं दसदा दी इन क्यों दसा दी तेन पता तो है ओनू कहा तो है कंजर नूं भी जाके तेरे चाचे नूं कह दे कुड़ी तो ठीक है हाँ कुड़ी ठीक है ठीक ठाक आ गई गलत हरकत कर देना किनू मुंह दिखाऊंदा मैं वो तो मेरा सला मलंगा चल आ जा ना मेरी गल सुन लो कि सर जुड़ी बैठे ने नहीं ये तो है ही जागर मलंग तू प्रीत नु कह दी ये तो है जा बैठती है गल तो सुन लो जद आए को बैठा मैनू तो एक मिनट नहीं उन्हें गल कर दी जे मैं वो कोई गल कर दे मेरे तो सिर न आता मैं दस की करा इन इन शर्म नहीं हैगी भोरा भी बैठ गया जड़ा च जड़े दो ढाई किले है बचा लो इन माड़ी मोटी तुसी कह दो कुछ मेरे तो सिर न आता है मैं की कहा मेरी ताप नहीं सुनता ले चल आ जा ਤੁਹਾਨੂੰ ਫੇਰ ਪਤਾ ਲੱਗੂ ਕੋੜ ਲੈ ਆਪਣੀ ਗੱਲ ਆਪਣੀ ਜੀ ਰਹਿਣ ਦੇ ਬਸ ਹੋਰ ਪ੍ਰੀਤਾ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਹੋ ਠੀਕ ਠਾਕ ਹੋ ਠੀਕ ਤੁਸੀਂ ਦੱਸੋ ਵਧੀਆ ਵਧੀਆ ਉਧਰ ਹੋਏ ਓਏ ਕੰਮ ਧੰਦਾ ਕਰ ਲਿਆ ਕਰ ਕਿਵੇਂ ਤੀਵੇਂ ਵਾਂਗੂ ਸਿਰ ਜੋੜ ਕੇ ਲੱਗ ਰਿਹਾ ਗੱਲਾਂ ਕਰਨ ਓਏ ਕਾਨੂੰ ਸਿਰ ਜੋੜ ਰੱਖਿਆ ਹੁਣ ਤਾਂ ਮੈਂ ਸਾਨੂੰ ਪਾਣੀ ਪੈ ਕੇ ਹਟਿਆ ਓ ਰਿਸ਼ਤੇਦਾਰ ਆ ਦੇ ਤੇ ਮਹਾ ਜੀ ਨਹੀਂ ਲੱਗਦਾ 10 ਮਿੰਟ ਕੁੜੀ ਦੇ ਚੱਤ ਲਵਾ ਲਾਂ ਲਾਸਾ ਹਾਂ ਉਹ ਰਾਹ ਕੱਢ ਤੋਂ ਬੋਲ ਮਰੀ ਨੇ ਤੇਰੀ ਪਰਜਾਈ ਹੈ ਲਾ ਗਈ ਦੀ ਕਰੇ चल वधिया बार बग जी पढ़ लिख के वधिया तेरा रिश्ता आजूगा मरे सारे भुक्की खाने ते गोलियां खानी मिलदे ने पढ़न जाऊगी काम करना थोड़ी जाऊगी चल कोई ना बग जा प्रीता तू ए गुस्सा ना करा कर बेचारा अनपढ़ बंदा जो कह रहा रील पै जी फिर तो यह कटती नहीं अही बोली जो मैं पता आदत तू ऐ दस किन्ने दिन लग जाऊंगी मैं तो हूँ आई हाँ तो दो चार दिन रह के जाऊंगी फिर पता नहीं कदों चक्कर लगना मेरा आ भी गल तेरी सही है नहीं चाहे दो महीने रह तेरा आपका घर आ चल आ भी गल तेरी सही है चल ऐ करो तुम जाके अंदर आराम रूम करो मैं जागर तो कुछ खाने वास्ते मंगाना चंगा पेपर है पेपर की तैयारी कर लूगी ਉਹਨੂੰ ਕਹਿ ਦਿਓ ਨਾਲੇ ਇਹਦੇ ਕਮਰੇ 'ਚ ਨਾ ਬੜੇ ਕਿਤੇ ਉੱਤੀ ਭਟਕੀ ਜਾਵੇ ਆਲੇ ਦਾਲੇ ਹੋਰ ਚੱਲ ਤੂੰ ਵੀ ਮੜ ਜਾ ਮੂੰਹ ਨਾ ਲਾਇਆ ਕਰ ਇਹ ਵੀ ਬਸ ਠੀਕ ਨਹੀਂ ਮੈਂ ਆਪੇ ਕਹਿ ਦੂੰਗਾ ਹੋਰ ਤੈਨੂੰ ਪਤਾ ਲੱਗ ਗਿਆ ਦੇ ਸੁਭਾਅ ਦਾ ਠੀਕ ਹੈ ਧਿਆਨ ਨਾਲ ਇਹਦੇ ਚੱਲ ਬੈਠ ਜਾ ਅੰਦਰ ਚੱਲ ਠੀਕ ਹੈ ਚੱਲੀ ਆਪੇ ਆਏ ਨੇ ਖੇਤੋਂ ਮੈਨੂੰ ਭੁੱਖ ਬਹੁਤ ਲੱਗੀ ਆ ਚਾਹ ਬਣਾ ਦੇ ਹਾਂ ਚੱਲ ਜੀ ਆ ਜਾ ਸਵਾਦ ਆ ਗਿਆ ਧਰਮ ਨਾਲ ਕੱਲੀ ਬੈਠੀ ਹੈ ਸਾਰਾ ਦਿਨ ਇਹਦੀ ਜਣਾ ਚ ਬੈਠੀ ਰੂਪ ਕੇ ਨਹੀਂ ਕੱਲੀ ਛੱਡਦਾ ਸੀ ਮੈਂ ਖਾਣਾ ਹੋ ਨਹੀਂ ਸਾਲੀਏ ਓਏ ਆ ਕੀ ਕਹਦਾ ਚ ਕੀ ਬੈਠੀ ਐ ਕੀ ਕੱਢੇਂਗੀ ਇਹਨਾਂ ਚੋਂ ਕਾਪੀਆਂ ਕਾਲੀਆਂ ਕਰ ਕਰਕੇ ਚੱਲ ਤੂੰ ਖੜੀ ਹੋ ਤੈਨੂੰ ਮੈਂ ਤਾਂ ਕਮਰਾ ਦਾ ਖੇ ਕੇ ਲਿਆਵਾਂ ਨਹੀਂ ਮੈਂ ਪੜਾਈ ਕਰਨੀ ਜ਼ਰੂਰੀ ਐ ਬਹੁਤ ਓਏ ਹੋਏ ਓਏ ਪੜਾਈ ਤਾਂ ਕਰਨੀ ਐ ਤੈਨੂੰ ਕਹਿੰਦਾ ਥੋੜੀ ਕਹਿਣਾ ਮੈਂ ਕਿ ਪੜਾਈ ਨਾ ਕਰੀ ਉਹ ਸਾਰਾ ਦਿਨ ਥੋੜੀ ਹੁੰਦਾ ਹੈ ਇਹਦਾ ਕੋਈ ਨਾ ਇੱਥੇ ਪੜਨੀ ਤੂੰ ਆਏ ਮੈਨੂੰ ਕਮਰਾ ਦਾ ਖੇ ਕੇ ਲੈਣਾ ਉਹ ਕਮਰਾ ਬਾਅਦ ਚ ਦੇਖ ਲੂੰਗੀ ਮੈਂ ਓਏ ਤੂੰ ਮੰਨਿਆ ਕਰਦੇ ਨੇ ਆ ਜਾ ਕੋੜ ਨੇ ਤੂੰ ਮੈਂ ਆਪਣਾ ਇੱਕੋ ਗੱਲ ਆ ਆਪਣੀ ਦਾ ਪਰਿਵਾਰ ਆਪਣਾ ਮੇਰੀ ਗੱਲ ਤਾਂ ਸੁਣ ਪਤਾ ਹੈ ਕੀ ਗੱਲ ਹੈ ਕਿਹੜਾ ਤੇਰਾ ਕਮਰਾ ਹੈ ਉਹ ਜਿਵੇਂ ਮੇਰੇ ਨਾਲ ਲੱਗਦਾ ਠੀਕ ਹੈ ਨਾ ਜੇ ਤੈਨੂੰ ਰਾਤ ਬਰਾਤੇ ਲੋੜ ਪੈ ਜੇ ਤਾਂ ਪਤਾ ਮੈਨੂੰ ਬਾਜ਼ ਮਾਰ ਲਈ ਦੱਸ ਤੂੰ ਮੈਨੂੰ ਤੇਰੇ ਨਾਲ ਕੀ ਲੋੜ ਪੈਣੀ ਆ ਤੂੰ ਮੈਨੂੰ ਪੜ ਲੈਣ ਦੇ ਓਹੋ ਉਹ ਸਮਝਦੀ ਨਹੀਂ ਕੋੜ ਲੱਖ ਦੇ ਸ਼ਾਰੇ ਨੂੰ ਉਹ ਮੈਂ ਤੈਨੂੰ ਐਂ ਕਹਿਣਾ ਉਹ ਵੱਡਾ ਭਾਈ ਥੱਕਿਆ ਹੁੰਦਾ ਉਹਨੂੰ ਕਿੱਥੇ ਰਾਤ ਨੂੰ ਉਠਾ ਲੇਗੀ ਭੈਣ ਤੇਰੀ ਕੰਮ ਕਰਦੀ ਫਿਰੀ ਜਾਂਦੀ ਹੈ
और तंग ना कर। और फिर पता चला भैन भैन फर्क पा जाता है, तेन मैं ता कहना कि तू मैनू ठाल ली, मैं वेला हूं ना। हो समझी चल तेन काम का कहना बोली दस आया माड़ी मोटी चार गल्लां करना ने होर की दस चादी है आई है ना तू मक्खियां मांगू एरे उत्ते भण की जाना कदे इधर कदे इधर होर दिन कोई काम ही नहीं हैगा। ओए यार आप ने सोडे मुरे हाथ हो मैं तां बुला दी नहीं भाई तू मेनू ना बुलाया करदा गुस्सा करदे ने चल इधर चल आ कुड़ी भाग ले जा नाले मेरी गल सुन ला तू इन बहुता मूह ना लाई ऐसा हैगा कंजर जो जा है ठीक है दीदी तू मेरी मम्मी तो गुत्त ना पटा दी चल अंदर चल मेरे शायद ये मेरे बैठे जोड़ा च गए ने पता नहीं की प्रिंट खांदी है ले उरे बैठ आया तेरा कमरा ठीक है दीदी नाले मेरी गल सुन ले हां आ जागर दे मूह मां ना लगी ए तां इहो जई है तेनू नहीं पढ़न देना इन्हें सारा दिन आप तो पकाई मारदा रहिंदा तेनू भी नाल ला लैंदा तेनू पता मम्मी ने मैनू तेरी जिम्मेवारी दित्ती है पर दीदी उन्हें तो मैंने कुछ नहीं किया हो गया तेनू नहीं पता मैं 5 साल हो गए इसे घर च आई नूं मैनू पता है किहो जे ने किहो जे नहीं हैगे नहीं दीदी तुहानूं वहम आ सौ आ वहम नहीं हैगा मैनू पता तू तो हैगी भोली तेनू नहीं पता तू न्याणी आ हजे तेनू ये गल्लां दा नहीं पता हैगा नाले मेरी गल सुन ला कपड़े चेंज कर ला तेरे मैं जीजा जी तो कुछ खाण नूं मंगाया ठीक है दीदी नाले मैं चाह लियानी है बना के हाँ छेती जाए मैं भुख बहुत लगी हुई है चल ठीक है पता नहीं जागर नूं क्यों सारा दिन माड़ा कहिंदे रहिंदे आ मैनू तां उहदे च इहो जिहा कुछ भी गलत नहीं लगता दीदी भी सारा दिन उहदे बारे बुरा भला बोलदे रहिंदे आ उह तां इन्ना साऊ आ इन्नियां मिठियां मिठियां गल्लां करदा है सारा दिन दिन लाई रहिंदा है बहुत नाइस आ पर पता नहीं इन्हों क्यों वहम है कि वह मैं कुछ कहूगा खैर कभी तो वहम दूर होगा इन्हों का कंजर की जड़ा च बैठी है सारे मोड़ की पट्टी मिस करती जागड़ा ओ मैं तेनू मामा कहा थी महा माड़ा मोटा ठंडा चली लगता तू इन अजे आई अजे पजावेगा सारे बरोल गंदे गाल कढ़दी थी जगे ओए आपदी मारे ने कंजर मेरे साले दे गए ने ए कानू कसाउण दिंदे ने ओए ओ तां जगे तैयार है ओए ओ तां तैनूं पुछना ओ वी तां मैं इहो जे घमाऊंगा ना गुड्डियां तू देखदा रह जाएगा थोड़ी टाइम लगता समझन च केड़े बंदे कहने पढ़े लिखे होंगे ने यही वाला समझते ने देख ला जगड़ा इन्नी उम्र होगी ਪੜੋਈਆ ਹਜੇ ਤੱਕ ਅੱਖ ਦੇ ਇਸ਼ਾਰਾ ਨਹੀਂ ਸਮਝਾਣੋ ਹਟਦਾ ਪਤਾ ਨਹੀਂ ਕੀ ਵਿਖਸਾਊਗਾ ਓ ਮਰੇ ਰਕੋੜੀ ਓ ਜੱਗੇ ਉਹ ਨਾ ਮਰੀਆ ਬਾਲ ਤੂੰ ਕਹਿੰਦੇ ਜੇ ਕੋਈ ਕੰਮ ਬਣਦਾ ਤੂੰ ਨਹੀਂ ਬਣ ਦਿੰਦਾ ਠੀਕ ਹੈ ਓ ਚੰਗਾ ਪੜੋਈਆ ਬਣਾ ਲਿਆ ਕੰਮ ਫੇਰ ਯਾਰ ਓਏ ਕਿਉਂ ਤੀਵੀਆਂ ਮੰਗੂ ਸਰ ਜੋੜ ਕੇ ਲੱਗ ਜਾਣਾ ਗੱਲਾਂ ਕਰਨ ਓਏ ਤੂੰ ਐਂ ਕਰੀ ਜਾਗਰਾ ਤੂੰ ਮੜ ਜਾ ਖੇਤ ਗੇੜਾ ਮਰੇ ਚੰਗਾ ਉਹ ਕੱਖਾ ਉੱਖਾ ਲੈ ਜਾਂਦੇ ਨੇ ਉਹ ਪਿਛਲੀ ਵਾਰ ਇੰਜਣ ਦਾ ਬੀਲੇ ਲੈ ਗਈਆਂ ਚੱਕੇ 30 ਕਿਲੋ ਦਾ ਖੇਤ ਗੇੜਾ ਮਰੇ ਚੰਗਾ ਮੈਂ ਜਾ ਕੇ ਆਉਣਾ ਮੂਨਕਾ ਮੜ ਜਾ ਪ੍ਰੀਤ ਨੇ ਸਮਾਨ ਮੰਗਾਇਆ ਖਾਣ ਪੀਣ ਨੂੰ ਉਹ ਫਿਰ ਵੱਡੇ ਭਾਈ ਉਹ ਮੈਂ ਫੜ ਲੈਣਾ ਤੈਨੂੰ ਕੀ ਪਤਾ ਇਹਨਾਂ ਦੇ ਸਮਾਨਾਂ ਦਾ ਉਹ ਮੈਨੂੰ ਸਾਰਾ ਪਤਾ ਮੈਂ ਜਾਣਾ ਤੂੰ ਜਾ ਖੇਤ ਓਏ ਤੂੰ ਖੇਤ ਕਿਹੜਾ ਮਰੀ ਮੈਂ ਆਪੇ ਲਿਆ ਦੂੰਗਾ ਕਿਉਂ ਜਾ ਚੱਲ ਅੜੀ ਇਹਨੂੰ ਲੋ ਪੈਸੇ ਫੜਾ ਯਾਰ ਮੈਂ ਲਿਆ ਦੇਣਾ ਓਏ ਤੈਨੂੰ ਜਾਣਾ ਤੂੰ ਮੈਂ ਇਸ ਦੀ ਗੌਰ ਰੱਖੀ ਮੈਂ ਸੂਨ ਵਾਲੀਆ ਖੇਤ ਗੂਤਣਾ ਬਗ ਜੀ ਚੰਗਾ ਲੈ ਚਾਚਾ ਦੇਖ ਲੈ ਮੂੰਹ ਹੀ ਬੋਲ ਮਰੀ ਉਹ 10ਵੇਂ ਮਹੀਨੇ ਮੈਂ ਸੂਨੀ ਹੁੰਦੀ ਆ ਮਹੀਨਾ ਦੇ ਹੁਮਾ ਓਏ ਸੂਨ ਵਾਲੀ ਐ ਤੂੰ ਇਨਾ ਬੋਲ ਮਰੀ ਕੇ ਸਤ ਸੈਣਾ ਨਾ ਬਣਿਆ ਕਰ ਤੂੰ ਯਾਰ ਜਿਹੜਾ ਕੰਮ ਕਹਿ ਵੱਡੇ ਭਾਈ ਨੇ ਕਰਦੇ ਤੂੰ ਕਿਉਂ ਵੱਡੇ ਭਾਈ ਮੈਂ ਇਸ ਦੀ ਗੌਰ ਰੱਖੀ ਜਾਂਗਾ
ਕੋੜੀ ਕਿੱਧਰ ਭਾਗੇ ਜਵਾਕ ਦੀਂਦੀ ਨੀ ਹੈਗੇ ਇੱਕ ਤਾਂ ਲਿਆ ਖੜੀ ਹੈ ਕੋੜ ਨਾ ਮੈਂ ਲੱਗਦਾ ਚਾਹ ਬਣਾਉਣ ਲੱਗ ਰਹੀ ਹੈ ਉਹ ਮੈਂ ਕਿਹਾ ਮਾਲਕੋ ਚਾਹ 'ਚ ਥੋੜ੍ਹਾ ਮਿੱਠਾ ਬੱਧੀ ਰੱਖੀ ਹੋ ਮਿੱਠਾ ਪੀ ਕੇ ਬਾਹਲਾ ਜ਼ਿਆਦਾ ਰਾਜੀ ਹਾਂ ਮੈਂ ਮਿੱਠਾ ਜ਼ਿਆਦਾ ਨਹੀਂ ਪੀਣਾ ਚਾਹੀਦਾ ਮੋਟਾਪਾ ਆਉਂਦਾ ਨਾਲੇ ਦੇਖ ਕਿ ਤੰਦਾ ਢਿੱਡ ਵਧਾਇਆ ਹੋਇਆ ਓਏ ਟਿੱਡਕਾਂ ਨੂੰ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਉਦੋਂ 2-2 ਕਿਲੋ ਦਾ ਸੀ ਕੜਾਹ ਖਾਦੇ ਦੇਸੀ ਘਿਓ ਦਾ ਸੋਡੇ ਵਰਗੇ ਨਾ 2 ਚਮਚੇ ਮਸਾਂ ਖਾਦੇ ਜਾਂਦੇ ਨੇ ਆਹ ਤਾਂ ਤੁਹਾਨੂੰ ਪਤਾ ਨਹੀਂ ਪਿੰਡਾਂ ਵਾਲਿਆਂ ਨੂੰ ਜੋ ਆਉਂਦਾ ਬਸ ਖਾਈ ਚੱਲੋ ਮੇਰੇ ਵੱਲ ਦੇਖ ਕਿੱਦਾਂ ਫਿੱਟ ਪਈ ਮੈਂ ਓਏ ਤੇਰਦਾ ਕੋੜ ਦੇ ਵੀ ਹੱਡ ਗੜੀ ਜਾਂਦੇ ਨੇ ਓਏ ਗੁੰਦਵਾਂ ਆ ਸਰੀਰ ਵਾਲਾ ਸੋਹਣਾ ਲੱਗਦਾ ਸਮਝਦੀ ਨਹੀਂ ਅੱਖ ਦੀ ਇਸ਼ਾਰੇ ਨੂੰ ਤੂੰ ਤਾਂ ਅੱਖ ਦਾ ਕੀ ਅੱਖ ਦਾ ਇਸ਼ਾਰਾ ਸਮਝਾਂ ਮੈਂ ਉਹ ਤੂੰ ਹਲੇ ਨਿਆਣੀ ਹੈ ਹੌਲੀ ਹੌਲੀ ਕੇ ਤੇਰੀ ਉਮਰ ਵਧੂਗੀ ਫਿਰ ਤੈਨੂੰ ਪਤਾ ਲੱਗੂਗਾ ਜਾਗਰ ਦੀਆਂ ਗੱਲਾਂ ਦਾ ਮੈਂ ਤਾਂ ਬਸ ਤੈਨੂੰ ਇਹੀ ਕਹਿਣਾ ਆਈ ਦੀ ਕਿ ਥੋੜ੍ਹਾ ਮਿੱਠੀ ਵੱਧ ਰੱਖੀ ਗਿਆ ਚਾਹਣਾ ਚੱਲ ਤੇਰੀ ਚਾਹ 'ਚ ਮੈਂ ਪਾ ਦੇਣੀ ਬਾਕੀ ਆਪਣਾ ਮੈਂ ਘੱਟ ਹੀ ਰੱਖੂੰਗੀ ਇੱਕ ਤਾਂ ਕੋੜ ਨੇ ਮਿੱਠਾ ਬੋਲਦੀ ਉਹ ਬਾਹਲ ਹੈ ਊਂ ਨਾ ਕਦੇ ਮੈਨੂੰ ਜਾਂਦੀ ਜਾਂਦੀ ਸ਼ੂਗਰ ਕਰਜੀ ਮੇਰੀ ਛਾਤੀ ਤੇ ਬਹਿ ਜਾ ਉਹ ਮੈਨੂੰ ਮਾਰ ਦੇ ਤੂੰ ਤਾਂ ਮੇਰੀ ਤਾਂ ਬੈਰਨ ਬਣ ਗਈ ਤੈਨੂੰ ਮਾੜੀ ਮੋਟੀ ਵੀ ਸ਼ਰਮ ਹੈਗੀ ਆ ਜਵਾਕੜੀ ਦੇ ਮਗਰ ਪਿਆ ਤੂੰ ਓਏ ਸਨਮ ਨੂੰ ਕਿਹੜਾ ਮੈਂ ਨੰਗਾ ਖੜਿਆ ਹੋਵੇ ਮੈਂ ਤਾਂ ਹੋਵੇ ਕਹਿੰਦੇ ਉਹ ਰੋਟੀ ਖਾਧੀ ਦੀ ਮੂੰਹ ਜਾਂ ਮੱਚ ਗਿਆ ਗੁੜਦਾ ਭਰੋ ਲੈਣ ਆਏ ਦੱਸ ਫਿਰ ਤੂੰ ਮੈਨੂੰ ਕਹਿ ਦਿੰਦਾ ਮੈਂ ਗਿਆ ਆਉਂਦੀ ਤੈਨੂੰ ਗੁੜ ਉੱਤੇ ਬੈਠੇ ਤੂੰ ਤਾਂ ਮੈਨੂੰ ਕਦੇ ਪਕੌੜੇ ਨਾ ਖਵਾ ਦੀ ਕਦੇ ਮਰੀ ਨਾ ਪੋਰਚਾ ਦੀ ਕੁੱਟਦੇ ਦਿਨ ਕਦੇ ਦਿੱਤੀ ਨਹੀਂ ਮੈਨੂੰ ਮੇਰੀ ਜਾਂਦੇ ਹੋ ਦੀਦੀ ਨਾਲ ਇਹਨੇ ਮੈਨੂੰ ਕੁਝ ਨਹੀਂ ਕਿਹਾ ਹੈਗਾ ਤੈਨੂੰ ਨਹੀਂ ਪਤਾ ਹੈਗਾ ਇਹਦਾ ਦੇਖ ਲੈ ਉਹ ਸਿੱਖ ਲੈ ਕੁਛ ਪੜ੍ਹੇ ਲਿਖੇ ਲੋਕਾਂ ਤੋਂ ਅਨਪੜ੍ਹ ਅੱਛਾ ਤੂੰ ਤਾਂ ਬਹੁਤ ਕਲਾਸਾਂ ਕਰੀਆਂ ਹੋਈਆਂ ਨੇ ਹਨਾ ਤੈਨੂੰ ਤਾਂ ਬੀਏ ਕਰੀ ਹੋਈ ਹੈ ਤੈਨੂੰ ਤਾਂ ਬਹੁਤ ਅਕਲ ਆ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਤੇਰੇ ਬਾਪ ਨੇ ਇਹਨੂੰ ਇਹ ਕੁਛ ਸਿਖਾਇਆ ਚਰਬੀ ਚੜ ਰਹੀ ਹੈ ਦਿਮਾਗ ਦੇ ਚਰਬੀ ਚੜ ਰਹੀ ਹੈ ਇਹਨੂੰ ਦੱਸ ਜਾਂ ਕੁਛ ਕਹਿੰਦੇ ਤੁਸੀਂ ਤਾਂ ਜਿੱਥੇ ਇਕੱਠੇ ਹੁੰਦੇ ਦੋਨੇ ਜਣੇ ਲੜਨ ਲੱਗ ਜਾਂਦੇ ਹੋ ਉਹ ਇਹੀ ਤਾਂ ਗੱਲ ਕਹਿਣਾ ਮੈਂ ਤੈਨੂੰ ਉਹ ਮੈਂ ਤੈਨੂੰ ਵੀ ਕਹਿੰਦਾ ਵੀ ਤੂੰ ਇੱਥੇ 4 ਦਿਨ ਲੈ ਕੇ ਤਾਂ ਦੇਖ ਇਹਦਾ ਤੇਰਾ ਦਿਮਾਗ ਖਾ ਜੂਗੀ ਮੈਂ ਪਤਾ ਨਹੀਂ ਕਿਵੇਂ ਕੱਟੀਆਂ ਦੋਨਾਂ ਨਾਲ ਮੈਂ ਤਾਂ ਅੱਡ ਹੋਊਂਗਾ ਭਾਈ ਅੱਡ ਆਪਦੀ ਕੰਧ ਕੱਢੂ ਵਿਚਾਲੇ ਤੂੰ ਤਾਂ ਅੱਡ ਹੋ ਅੱਜੀ ਨਾ ਹੋ ਮੈਂ ਤੂੰ ਅੱਡ ਕਰਾਂ ਤੈਨੂੰ ਅੱਡ ਮੈਂ ਓਏ ਚੱਲ ਚੱਲ ਗੱਲ ਚੱਲ ਦੀਦੀ ਛੱਡ ਕਾ ਤੇ ਗੁੱਸਾ ਕਰਦੀ ਆ ਓਏ ਦੱਸ ਨੂੰ ਮੇਰਾ ਕੀ ਦਿਨਾਲਾ ਬੰਦ ਕਰ ਦੂੰ ਮੈਂ ਅੱਡ ਹੋਣਾ ਅੱਡ ਹੋਣਾ ਵੀ ਕਿਹਦੇ ਸਾਰੇ ਹੋਣਾ ਮੈਨੂੰ ਉਹ ਵੀ ਦੱਸ ਦੇ ਓਏ ਕਦੋਂ ਮੈਂ ਸੋਡੀ ਕਹਿੰਦੇ ਹਿੱਕ ਤੇ ਪਿੱਪਲ ਕੱਟਦਾ ਨਾ ਹਿੱਕ ਤੇ ਪਿੱਪਲ ਮੈਂ ਕਦੋਂ ਕਹਿੰਦੇ ਕੂੰਜ ਵਰਗੀ ਰੰਨ ਬਹਿ ਲੈ ਨਾ ਸਾਨੂੰ ਫੇਰ ਪਤਾ ਲੱਗੂ ਮੇਰੇ ਸਾਰੇ ਜਿਹੜਾ ਕੰਮ ਕਰਨਾ ਕਰ ਲੈ ਜਾ ਭੱਜ ਉਹ ਚੜੀ ਜਾਂਦੇ ਸਿਰ ਤੇ ਮੰਗੀ ਇੱਥੇ ਆਲੇ ਦਾਲੇ ਇੱਧਰ ਕਦੇ ਉੱਧਰ ਹੋਰ ਕੋਈ ਕੰਮ ਨਹੀਂ ਚੱਲ ਦੀਦੀ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਇਹਨੂੰ ਮੂੰਹ ਨਾ ਲਾਇਆ ਕਰ ਦੀਦੀ ਉਹਨੇ ਮੈਨੂੰ ਕਦੇ ਕੁਝ ਨਹੀਂ ਕਿਹਾ ਤੈਨੂੰ ਨਹੀਂ ਪਤਾ ਮੈਂ ਜਾਣਦੀ ਹਾਂ ਇਹਨੂੰ ਠੀਕ ਹੈ ਬਣਾ ਚਾਹ ਮੈਂ ਲੈ ਕੇ ਆਉਣੀ ਬੈਠੋ ਦੀਦੀ ਚੱਲ ਠੀਕ ਹੈ ਕੀ ਬਣਾਉਣ ਲੱਗਦਾ ਚੈਨ ਟੁੱਟ ਗਈ ਚੱਕਲੀ ਜੀ ਘੁੰਮਦੀ ਨਹੀਂ ਹੈਗੀ ਨਾ ਸਿਆਪਾ ਹੋਇਆ ਖੜਾ ਵੀ ਕੋਈ ਚੱਜ ਦਾ ਕੰਮ ਨਹੀਂ ਵੀ ਪਤੰਦਲੋ ਆ ਤਾਂ ਬਦਲ ਦੋ ਹੋਏ ਜਦੋਂ ਵੀ ਆਈ ਜਾਂਦੀ ਸਾਲੀ ਮੋਹ ਘੱਟ ਕਰਦੀ ਜੀਜੇ ਦਾ ਹੋਇਆ ਜੇ ਕਿੱਥੇ ਵਿਆਹੀ ਆ ਹਜਤਾਉਰੀ ਆ ਨਾਲੇ ਮੋਹ ਤਾਂ ਆਪਣਾ ਵਾਧੂ ਕਰਦੀ ਆ ਓਏ ਆ ਕੀ ਲੱਗ ਰਿਹਾ ਕਰਾਂ ਓਏ ਜੱਗੇ ਚੱਕਲੀ ਵੀ ਚੈਨ ਟੁੱਟ ਕੇ ਲੁਗਣੀ ਥੋੜਾ ਲਾ ਲਿਆ ਕਰ ਰੁੱਗ ਫਿਰ ਬਾਕੀ ਮੈਂ ਮੂਣਕ ਗਿਆ ਸੀਗਾ ਮੈਨੂੰ ਦੱਸ ਦਿੰਦਾ ਮੈਂ ਮੂਣਕ ਤੋਂ ਫੜ ਲਿਆਉਂਦਾ ਮੇਰੇ ਯਾਰਾ ਮੇਰੇ ਦੇ ਵਿੱਚ ਦਿਮਾਗ ਚੋਂ ਨਿਕਲ ਗਈ ਆਪ ਤਾਂ ਬਿਨਾਂ ਕਹੇ ਕੁਛ ਸੋਚੀ ਹੋਣਾ ਉਹ ਜੇ ਦੱਸੇਗਾ ਫੇਰ ਆ ਚਾਚਾ ਕੀ ਖਾਸੀ ਲੱਲ ਪਟਾਲੇ ਜਾ ਚੱਕੀ ਵਰਦਾਂ ਤੂੰ ਤਾਂ ਹੋਏ
मेरी साली वास्ते लैके आया ये चमचमा बदाम ने खरोट ने काजू ने वास्ते लैके आया स्पेशल। ओ चाचा तू भी देख ला एक नंबर का ठलकी है वे चाची ने हौली ओए ता बोल पा खसमा चाची ने ता चाचा तेरे नाल साली उमल करती ओन ते बदाम खवाई नहीं वे साली हजे हुण आई आ ओन कुदले चमचम कुदले बदाम कुदले खरोट ते जमी शर्म नाल ठलकिया चाचा मैं कि गाड़ी ते नहीं पाउण फिरदा तू ओए ता मेरे दिल दी बजली ओए ओ ता सिफारशां करके मसां बलाईया खसमा ओ नाले तू आपदी जबान बंद रखी किते जागर ते तेरी चाची नू दस दे चंगा ओ मैं कहूं दसदा चाचा मैनू दस के की फायदा नाले मैं तेनू हैगा चाचा पोला पा जवाखली ते तैं बड़ियां लाला डिगियां है ओए सियाणे कहिंदे नहीं हुंदे साली अद्धे घर वाली ओए ओ कहावत झूठियां रहिगियां मैं तो मसा मिनता तरले करके बुलाईया नाले मेरा सलिया जागर नू कहदी मेरी जाना चा बैठा मेरा सला ये हो रे गाढ़ी पाजे सोचना गल चाचा ओनू तो मैं कह दूंगा पर मेरा की फायदा है चा तेरा फायदा तेनू पऊआ लवा दू पऊआ तो भैन की लकड़ जागल नहीं सो अंग्रेजी लिया दूंगा आपदे टिड च गल रखी कि मेरा सड़े पकाई मार दे चंगा चाचा टिड तो मड़ी मोटी फेफड़िया तक भवे पक जा उदू गहाली में जान बस उदू अगे तू सोचना कन्न भाल सोच जाके जे जगे मेरा एक काम होर कर दे तू ही कर सकदा दस चाचा ਮੜਾ ਜਿਹਾ ਜਾਗਰ ਨੂੰ ਕਹਦੇ ਕਹਿੰਦੇ ਉਹ ਤੇਰੇ ਮੇਚ ਦੀ ਕਿੱਥੇ ਆ ਉਹਦਾ ਪੈਂਡਾ ਛੱਡ ਦੂਗਾ ਉਹ ਨਹੀਂ ਦੀ ਮੇਰੇ ਗੰਢੇ ਗਲੂ ਉਹ ਭੈਣ ਦਾ ਖਸਮ ਚਾਚਾ ਕੋਈ ਨਾ ਮੈਂ ਸਮਝਾਊਂਗਾ ਬਾ ਤੂੰ ਬੋਤਲ ਦੀ ਗੋਲ ਰੱਖੀ ਯਾਰ ਆਹ ਕੰਮ ਕਰਦੇ ਮੇਰਾ ਬੋਤਲ ਤੈਨੂੰ ਡੱਬਾ ਲਿਆ ਕੇ ਦੇ ਦੂੰਗਾ ਮੇਲੇ ਦੀ ਛੱਡ ਦੇ ਮੇਲੇ ਦੀ ਵਗ ਜਾ ਚੰਗਾ ਮੈਂ ਜਮੀ ਸੋਚ ਲਾਂਗਾ ਬਾ ਠੀਕ ਆ ਬਾ ਉਹ ਜੱਗਿਆ ਜਾਉਂਦਾ ਵਸਦਾ ਰਹਿ ਨੀ ਪ੍ਰੀਤ ਕਿੱਥੇ ਆ ਆਹ ਦੇਖ ਲਾ ਭਲੂਈਆ ਓਏ ਇਹਨੇ ਜਮੀ ਛਲਮ ਲਾ ਰੱਖੀ ਆ ਜਾਗਲ ਕਹਿੰਦਾ ਸਾਡੇ ਇਹਨੂੰ ਨਾ ਪਤਾ ਲੱਗਣ ਦੇ ਜੀ ਇਹ ਭਲੋਈਆ ਕਹਿੰਦਾ ਜਾਗਲ ਨੂੰ ਨਾ ਪਤਾ ਲੱਗਣ ਦੇ ਜੀ ਸਾਰੇ ਕੁੱਤੇ ਕੰਮਾਂ ਦੇ ਹੋਣੇ ਮੈਨੂੰ ਤਾਂ ਲੱਗਦਾ ਸਾਰਾ ਟੱਬਲੇ ਇਹਨਾਂ ਦਾ ਠਲਕੀਆਂ ਦਾ ਗਾਹ ਨੂੰ ਕਹਿੰਦਾ ਸੀਲੀ ਜਾਂ ਨਿਬੇੜਨਾ ਪਊ ਹੈ ਨਹੀਂ ਕੱਢਣ ਪਾਉਣ ਵਾਲੇ ਬੰਦੇ ਓ ਮਰ ਕੋੜੀ ਵੀ ਦੱਸ ਕਿਉਂ ਲਾਲਾਂ ਡੇਗੀਆਂ ਨੇ ਜਾਗਰਾ ਦੇਖਣ ਨੂੰ ਮਿਲ ਗਿਆ ਅੱਜ ਆਹ ਕਰਦੀ ਕੀ ਹੈ ਇਹ ਤਾਂ ਮੈਂ ਕਹਿੰਦਾ ਕੱਪੜੇ ਵੀ ਕੋੜਨ ਹੋਲੇ ਲੋੜਦੇ ਪਾਈ ਫਿਰਦੀ ਅੱਧੇ ਪਚੱਦੇ ਜੇ ਜਾਗਰਾ ਇਹ ਚੜਾਊ ਅੱਜ ਚੰਦ ਮੈਨੂੰ ਲੱਗਦਾ ਕਦੇ ਕੋੜਨ ਐਂ ਕਰਦੀ ਹੈ ਕਦੇ ਐਂ ਕਰਦੀ ਹੈ ਉਹ ਵੀ ਨਾ ਰੀੜਦੀ ਅੱਡੀ ਤਰਾਲੀ ਫਿਰ ਕਹੂੰਗੀ ਜਾਗਰ ਨੂੰ ਕਿ ਮਾਰ ਸਕਾਰ ਮੈਂ ਕਹਿੰਦਾ ਜਾਗਰਾ 'ਚ ਕੋਈ ਹੈ ਵੀ ਨਹੀਂ ਇੱਥੇ ਮੈਂ ਕਹਿੰਦਾ ਉਹ ਨਾ ਚੰਦ ਚੜਾ ਦੇ ਕਦੇ ਚੱਲ ਦੇਖਦੇ ਹਾਂ ਆ ਗਿਆ ਦੇਖਦਾ ਝੱਟ ਤੇਰੀ ਅੱਜ ਮੈਂ ਬਾਬੀ ਬਾ ਸਾਲੀਆਂ ਤਾਂ ਅੱਜ ਰੌਣਕਾਂ ਲਾ ਰੱਖੀਆਂ ਨੇ ਅੱਜ ਤਾਂ ਪੁਰਾਣੇ ਦਿਨ ਯਾਦ ਕਰਾਤੇ ਮੇਰੇ ਜਵਾਨੀ ਵਾਲੇ ਮੈਂ ਵੀ ਪਹਿਲਾਂ ਬਥੇਰੀਆਂ ਕਸਤਾਂ ਕਰੀਆਂ ਨੇ ਕਰ ਲਾ ਬਸ ਤਾਂ ਪਤਲਾ ਹੋ ਜਾਏਗਾ ਉਹ ਕਦੋਂ ਮੈਂ ਕੌਡੀ ਬਾਡੀ ਖੇਡਿਆ ਕਰਦਾ ਸੀ ਨਾ ਕਦੋਂ ਮੈਂ ਕੈਂਚੀ ਪਾ ਕੇ ਬਹਿ ਜਾਂਦਾ ਸੀ ਨਾ ਆਪਦੀ ਬੱਸ ਕਰਾਉਂਦਾ ਸੀ ਬਹੁਤ ਤਕੜਾ ਪਲੇਅਰ ਸੀ ਪਹਿਲਾਂ
और दुनिया मैं याद करती थी कि जागर भी हुंदा थी कोई एदा कुछ भी नहीं ते बाहां जी हिलाई जानी है उदो असी करा करते ना बा पुछना जो शरीर हिलूगा मासा ता ही फिरू उसका कहना घट्टो घट 100-100 किलोमीटर का भज दे दी 100-100 किलोमीटर डेली भज दे दे अच्छा होर कि ना पर उदू बाद असी कहना टायर खिचते हुंदे ते कपैना दे किलो किलो घो खा जाते जे तेन मैं खुराक खवाती ना तू तो लाल टमाटर वर्गी लिख जाएगी लाल टमाटर वर्गी कहने तू मेन तो दस दया कर दी है बौली हो रही तेन देखी नी कदे मैं परते आके मैं बगा बगा के मारदा बड़िया बड़िया चीजा नू दम निकल गया बस तेरा डंड लग दिखा अच्छा जड्डी गल लग दिखा डंड चैलेंज चूंज ता मैं मिट्ट जी रोल दूंगा तू ला के तू मन गल बन दी है डंड ला मेरे बराबर जट नू ना जानी जट ने बुरी चंगाई हुई लगते होंगे तेन की पता बहुत मरी जानी है अपने प्रेत जी ने दसा मेरे भाई तेन पता लगा मेरे तो लगता वाला याद हां कद तू तड़की उठ के आया ना कद की होंगे पानी पी के मेरा बाजू बीपी कबड्डी पहला टाइम खेडते होंगे हूं पता तेन पता रह गया यार मैं हूं पानी पिया मैं तू ए कर तू इन्हें आके मैं आ गया दो मिनट बस अगे आया तो गया जा बहाना ला के चलिया जा पता मैं बहाना नहीं लादा कोड़ ने फिर बहाना नहीं लादा तू कर पैने ना तू आप करना कुछ ना मैं कर देना दम कढ़ाता कोड़ ने मेरा दम भी हाय हाय कितने फस गई जागरा तू जागरा चौर चौर चौ तेने आपका ही गुंडा करा लिया थी कहने चल एक गल तो है प्रेस जो मैं पूरा पाया सोचती तो कौड़न होगी कि कहने आपके जमाने च भलवान पूरा रहा है आए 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 भाई जागरा वो एक अपनी कोले वाली गड्डिया ने वह अल्लड़ उम्र की कुड़ी है कहने वो बराबर कितने आप तो कहने कसरत उस तरह होंगे ने आए हाए हाए भैन माड़ा बी खड़के तरता आप ही पीलूगी पानी पूनी ओहो चल रगता चढ़ गई कि गल है कहने मेरे तो गल तो लवे लगेगी सोचू तो हैगी रात न कि भलवान तो तकड़ी लगता जी मैनू वो पानी का गिलास लै दो कोई आयो ए आयो जागर पंगी लै ला दी जान मर गए नी कोड़ ने
मैं तेनू सारे घर च देख लिया, तू रे लग रही बाहां जी मारना। मैं एक्सरसाइज कर रही हां, बाहां नहीं मार रही, एक्सरसाइज कर रही हां। ला मैं तो आप करना फिर तेरे नाल, बिल्कुल करो ट्राई। हां हां, मैं तो आप तेरी भैन नू इन्ना कहना महा दो एक्सरसाइज कर लिया करांगे, मोटी हुंदी जाणी आ, रंग दा देखी एडा दा ओदा मुंह हो रिया, बाकी भी माड़ा मोटा सैट हो जाएगी, वो की करेंगे। चल दीदी दे छोड़ दे, करो मैं करा फिर। चल हां दस, इधर आ। हाँ। अच्छा इधर आ। हाँ हाँ हाँ, इना मुड़दा नी, मैं तो आप तेनू कहना एक सच होर दस, मड़ जी लत्तां च जान नहीं हैगी, पट्टां वाली कोई एक्सरसाइज दस वधिया जिहड़ी लत्तां च जान आ जी। चलो फिर। हाँ दस, ऐ कर लिया। हाँ जी। ओहो, ओ मेरे दा दो दिन हो गए ढिड जा खराब, मड़ जा ओदे करके हो गया। चल तू कोई ना दस दस, एडे छोटे मोटे गल्लां कुछ नहीं कहदी। आए हाय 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 हाय, आए हाय हाय हाय, धर्म नाल इथों खच जी पैंदी आ। एही दुपट्टा वास्ते एक्सरसाइज आ। हां हां हां, होर दस कोई ढिड वास्ते दस दे कोई। हुण ऐ करो एवें। हां, आए हाय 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 हाय, ऊपर बाहों लेके जानी है फिर। ऊपर है में। हाँ, ऊपर नीचे। अच्छा अच्छा, है नीचे। ठीक है ठीक है ठीक है। हाँ वही ढिड जा खिंचा जाता। हाँ हाँ हाँ, जागर तो नहीं आया तेरे को? आया सी, वो भी करके गया कसरत। अच्छा ले, कहना मैनू कहना मैं बाहर जाके आना। एक फायदा ही है दे विच होर, ताही तो मैं कहना तेनू। होर दस कोई। हूं मैं करो। मेरी रस्सी च बैठ गई। जागरा दाल गलती मतलब दीदी ने गी, कोई ना कोई तो गल करनी पेगी, बनती ना गल। जागरा मिलना तो नाल बढ़ गई है, तो मैं नवाना। हूँ पेगी कुका रौली, मैं कहना पांच मिनट तक। चल बोच देने बह जा तू। देख दे हूं की बनता है। दीदी, जीजा जी किथे आवाज नहीं दिंदा कोई? है कम तो मेरे लगता बन गया। ओ तेरा उरे नहीं है दीदा दूदा ना, तेरा जीजा जूजा और तो मैं ही हाँ। आ गया कोड़ ने, यह जा की हो गया दस बोल मारन, मैं सुनता तेरी गल आ गई। आ गया आ गया, अरे रब्बा की हो गया पई। दीदी किथे? ओ दीदी तेरी मर मुड़की ओ की मर गत दे जा रही है यार, किसी दे टोटियां च पानी नहीं आ रहा नहाना मैं। ओहो, ओ मैं तेनू दसना भुल गया, ओ टूटियां दा खराब हो रही ने, ओ मैं तेनू कहन दा लगे तू जा खेल दे नाल दस। ਕਹਿੰਦਾ ਪਤਾ ਨਹੀਂ ਦਿਮਾਗ ਨੂੰ ਕਿਹੜਾ ਗਰਮੀ ਜ਼ਿਆਦਾ ਹੋ ਰਹੀ ਹੈ, ਉਹ ਮੈਂ ਤੈਨੂੰ ਐਂ ਲੱਗ ਕਹਿੰਦਾ ਤੀ ਤੂੰ ਮੈਨੂੰ ਪੀਪੀ ਫੜਾ ਦੇ ਬਾਲਟੀ, ਮੈਂ ਭਰ ਕੇ ਤੈਨੂੰ ਪਾਣੀ ਨਹੀਂ ਲਿਆਦਾ ਨਾ। ਬਾਲਟੀ ਅੰਦਰ ਕੋਈ ਨਹੀਂ, ਮੈਨੂੰ ਦੇਖ ਟੂੜੀਆਂ 'ਚ ਪਾਣੀ ਆ ਰਿਹਾ, ਸ਼ਾਵਰ ਚੱਲ ਰਿਹਾ ਗਾ। ਉਹ ਸਾਬਰ ਸੂਬਰ ਕਿੱਥੇ ਚੱਲਦੇ ਨੇ ਉਹ, ਬੰਦ ਹੋ ਗਏ ਕਹਿੰਦਾ ਲੱਗ ਰਿਹਾ, ਉਹ ਬੰਦ ਨਹੀਂ ਹੋਇਆ ਖਰਾਬ ਹੋ ਰਿਹਾ। ਫਿਰ ਮੈਨੂੰ ਬਾਹਰੋਂ ਬਾਲਟੀ ਲਿਆ ਕੇ ਪਾਣੀ ਲਿਆ ਦੇ। ਲਿਆਦਾ ਨਾ, ਹੋਰ ਤਾਂ ਕਿਸੇ ਚੀਜ਼ ਦੀ ਲੋੜ ਆ? ਨਹੀਂ ਹੋਰ ਕੁਛ ਨਹੀਂ ਚਾਹੀਦਾ, ਪਾਣੀ ਲਿਆ ਦੇ ਬਸ ਠੰਡਾ। ਸਾਬਣ ਤੌਲੀ ਆ, ਸਾਰਾ ਕੁਛ ਹੈਗਾ, ਮੈਂ ਲੈ ਕੇ ਬੈਠੀ ਸੀ। ਠੀਕ ਹੈ, ਛੇਤੀ ਜਾ ਜਾਣਾ ਫਿਰ, ਕੋਈ ਨਾ ਕੋਈ। ਜਾਗਰਾ ਦੇਖ ਲੈ ਕਿੰਨੀ ਚੰਗੀ ਹੈ ਨਾ, ਮੈਥੋਂ ਪਾਣੀ ਦੀ ਬਾਲਟੀ ਮੰਗਾਈ ਦੇਖ ਲੈ, ਜਿਹੜੀ ਜਿਮੋ ਨਹੀਂ ਸੰਗਦੀ ਵੱਡੇ ਦਿਲ ਦੀ ਹੈ, ਇਹਦੀ ਭੈਣ ਦੇ ਇੱਕ ਛੋਟੇ ਦਿਲ ਦੀ ਕਹਿੰਦੇ, ਮਾੜੀਆਂ ਮਾੜੀਆਂ ਗੱਲਾਂ ਨੋਟ ਕਰਦੀ ਹੈ। ਅੱਜ ਬਾਲਟੀ ਨਹੀਂ, ਕਿੱਧਰ ਜਾ ਰਹੇ? ਅੱਗੇ ਤਾਂ ਪਾਣੀ ਦਾ ਗਲਾਸ ਨਹੀਂ ਚੱਕੇ ਲੈ ਬੋ ਬੇ, ਨਹੀਂ ਤੂੰ ਅੰਦਰ ਜਾ, ਅੰਦਰ ਜਾ, ਅੰਦਰ ਜਾ ਵੇ। ਆ ਕੀ ਕਰਦਾ ਤੂੰ, ਬੋ ਸਪੱਟੇ ਗਏ ਆ ਸੁਣਦੇ ਆ? ਓ ਮੇਰੀ ਤਾਂ ਗੱਲ ਸੁਣ ਲੈ, ਇਹ ਜਿਹੜਾ ਕੋਈ ਕੱਲੀ ਨਹੀਂ ਹੈਗੀ। ਵੇ ਕੀ ਸੁਣਾ ਮੈਂ ਤੇਰੀ? ਓ
ਰਹਿਦੀ ਖਰਾਬ ਹੋਣੀਆਂ ਟੂਟੀਆਂ ਵੇ ਕੱਲ ਤਾਂ ਤੇਰੀਆਂ ਮਾਮਾ ਨਵੀਆਂ ਲਵਾਈਆਂ ਨੇ ਅੱਜ ਪਾਣੀ ਨਹੀਂ ਆਉਂਦਾ ਹੈਗਾ ਓਏ ਇਹਦਾ ਮੈਨੂੰ ਕਹਿ ਜੀ ਕਹਿੰਦੀ ਪਾਣੀ ਦੀ ਬਾਲਟੀ ਲੈ ਕੇ ਦੇ ਦੇ ਭਾਈ ਭਾਈ ਬਾਰੇ ਮੜਾ ਆ ਨਹੀਂ ਤੂੰ ਅੰਦਰ ਹੀ ਜਾ ਅੰਦਰ ਜਾ ਓ ਪਹਿਲਾਂ ਵੀ ਬਾਰੇ ਆ ਕੇ ਗਈ ਐ ਓ ਭਾਈਆਂ ਦੀ ਪਹਿਲਾਂ ਵੀ ਹਾਏ ਵੇ ਰੱਬਾ ਮੈਂ ਕੀ ਕਰ ਰਿਹਾ ਤੇ ਨਹੀਂ ਕੋਈ ਕਰਤਾ ਓ ਨਹੀਂ ਮੇਰੇ ਮਿੱਥੋਂ ਕਿਉਂ ਗਾਲਾਂ ਖਾਂਦੀਆਂ ਮੈਡਮ ਚੜੇਰ ਮੇਰੇ ਪਿੱਛੇ ਕਿਉਂ ਪੈ ਰਿਹਾ ਹਾਏ ਮੈਂ ਤਾਂ ਮੈਨੂੰ ਦੱਸਦਾ ਦੇ ਪਹਿਲਾਂ ਕੀ ਕਰਨ ਗਿਆ ਸੀ ਉਹ ਮੈਂ ਕਾਹਨੂੰ ਕਰਨ ਗਿਆ ਸੀ ਟੂਟੀਆਂ ਖਰਾਬ ਹੋ ਰਹੀਆਂ ਨੇ ਇਹ ਬਾਰੇ ਆ ਕੇ ਕਹਿੰਦੀ ਪਾਣੀ ਦੀ ਬਾਲਟੀ ਲੈ ਕੇ ਮੈਂ ਲੈ ਕੇ ਦਿੱਤੀ ਮੇਰਾ ਕੀ ਕਸੂਰ ਹੈ ਤੇਰੇ ਕਾਰਨਾਮੇ ਕਰੇ ਹੋਏ ਨੇ ਟੂਟੀਆਂ ਕਦੋਂ ਖਰਾਬ ਨੇ ਓਏ ਪੁੱਛ ਲੈ ਤੂੰ ਇਹਨੂੰ ਬਾਰੇ ਨਹੀਂ ਤੂੰ ਉਹ ਮੈਂ ਮੈਂ ਤਾਂ ਕਿਉਂ ਚੜਦੀ ਹੁੰਦੀ ਆ ਭਾਈ ਦੱਸ ਮੈਂ ਤੇਰਾ ਕੀ ਮਾੜਾ ਕਰਦਾ ਓਏ ਅੱਛੀ ਜੀ ਮੇਰ ਰੋਲਾ ਕੀ ਆ ਨਵੇਂ ਚੰਦ ਚਾੜਦਾ ਕਹਿੰਦਾ ਟੂਟੀਆਂ ਖਰਾਬ ਹੋਈਆਂ ਪਈਆਂ ਨੇ ਪਤਾ ਨਹੀਂ ਕੀ ਕੀ ਕਰਦੇ ਨੇ ਮੈਨੂੰ ਤਾਂ ਸਮਝ ਨਹੀਂ ਲੱਗਦੀ ਮੰਦਰੋ ਪਾਣੀ ਪੂਣੀ ਉਹ ਜੱਗੇ ਉਹ ਬੱਟੇ ਭਾਈ ਤੂੰ ਤਾਂ ਸਮਝ ਜਾ ਓਏ ਹਾਏ ਓਏ ਪਾਣੀ ਤਾਂ ਤੂੰ ਨਹੀਂ ਲੁੱਟੇਗਾ ਇੱਥੇ ਲੁੱਟ ਗਈ ਵਾ ਸਾਡੀ ਤਾਂ ਦੇ ਵੇਲਾ ਕੀ ਜਮੀ ਰੋਲਦੇ ਇਹਨੇ ਤਾਂ ਉਹ ਅੱਗੇ ਤੂੰ ਤਾਂ ਮੇਰੇ ਨਾਲ ਲੱਗ ਜਾ ਯਾਰਾ ਓਏ ਇਹਦੇ ਕੰਨੀ ਕੋਈ ਨਹੀਂ ਯਾਰਾ ਪਾਣੀ ਦੀ ਬਾਲਟੀ ਮੰਗਾਈ ਹੈ ਉਹਨੇ ਯਾਰਾ ਹੱਤ ਘਾਲ ਤਾਂ ਜਗਲੇ ਡੈਣ ਵੀ ਛੱਡ ਦਿੰਦੇ ਆ ਭਲੋਈਆ ਤਾਂ ਆਪ ਦੇ ਘਲੀ ਹੈ ਉਹ ਕਾਨੂੰ ਬਾਦਾ ਵਧਾਈ ਜਾਂਦੇ ਉਹ ਐਹੀ ਜਿਹਾ ਗੱਲ ਸ਼ਰਮ ਕਰ ਲੈ ਕੁੜੀ ਪੜਨ ਆਈ ਆ ਉਰੇ ਚਲ ਕਾਨੂੰ ਚਾਚੀ ਹੁਣ ਕਾਹ ਦਿੱਤੀ ਹੁਣ ਤਾਂ ਗੱਲ ਬਾਪੜੋਈ ਆ ਉਰੇ ਅੜਿਆ ਖੜਿਆ ਆ ਜਾ ਓ ਯਾਰ ਜੱਗੇ ਓ ਆ ਜਾ ਕਾਨੂੰ ਓ ਲੱਗੇ ਮੈਂ ਤਾਂ ਕੁਛ ਕਰੀ ਨਹੀਂ ਅੱਗੇ ਓਏ ਦੇਖੀ ਉਹ ਪਾਣੀ ਦੀ ਕਹਿੰਦੀ ਪਾਣੀ ਲੈ ਕੇ ਦੇ ਦੇ ਕਹਿੰਦੀ ਮੈਂ ਪਾਣੀ ਦੀ ਬਾਲਟੀ ਕਾਨੂੰ ਚਾਚੀ ਕੋਈ ਨਹੀਂ ਕੋਈ ਆ ਚਾ ਕਾਨੂੰ ਬੋਲ ਆਏ ਆਏ ਨਾ ਹਿੰਦੀ ਅੱਜ ਨਹੀਂ ਨਾ ਗਲਤ ਬਾਤ ਗਲਤ ਅੱਜ ਲੈ ਮੇਰਾ ਸਾਲਾ ਕੱਟੇ ਨਾਲੇ ਲੱਗ ਰਿਹਾ ਮਖੌਲ ਕਰਨ ਉਹ ਜੱਗੇ ਜੱਗੇ ਨਾ ਹਿੰਦੀ ਨਾ ਓ ਉੱਠ ਖੜਾ ਖਸਮਾ ਕੀ ਹੋ ਗਿਆ ਚਾ ਓ ਛਿੰਦੀ ਨਹੀਂ ਹੈਗੀ ਛੰਦੋ ਤਾਂ ਅੱਛਾ ਸੁਪਨੀ ਖਿਲਾਫ ਕਰਤਾ ਇੰਨਾ ਸੋਹਣਾ ਆਇਆ ਜੀ ਉਈ ਮੇਰੇ ਯਾਰ ਚੰਗਾ ਤੈਨੂੰ ਮੈਂ ਇਸ ਦੀ ਰਾਖੀ ਬਿਠਾਇਆ ਤੂੰ ਰੇ ਪਿਆ ਸੁੱਤਾ ਯਾਰ ਉਹ ਮੈਂ ਕਿਆ ਕਰਾਂ ਕੋਈ ਤੇਰਾ ਹਲਾਤ ਦਾ ਬੈਠਾ ਭਲੋਈਆ ਸੂਜੀ ਦਾ ਕੋਈ ਨਹੀਂ ਪੰ ਇਹਨੂੰ ਮੀਨਾ ਕਹਿ ਮੈਂ ਓਏ ਮੀਨਾ ਤਾਂ ਇਹਨੂੰ ਨੋਮਾ ਓ ਜਾ ਚਾਚਾ ਐਡਾ ਸਿਆਣਾ ਮੈਲਾ ਬੰਦਾ ਉਹ ਭਲੋਈਆ 10ਵੇਂ ਮਹੀਨੇ ਚ ਸੂਜੀ ਦੇ ਦੋ ਚਾਰ ਦਿਨ ਉੱਤੇ ਰਹਿ ਜਾਂਦੇ ਪਹਿਲਾਂ ਕਿਵੇਂ ਸੂ ਮੇਰਾ ਸਾਲਾ ਡਾਕਟਰ ਦਾ ਕਹਿੰਦੀ ਕਹਿੰਦਾ ਨੋਮੇ ਚ ਸੂਗੀ ਅਹੇ ਡਾਕਟਰ ਦੀ ਇਹੋ ਜਿਹਾ ਤੂੰ ਹੈ ਓ ਚੱਲ ਕੋਈ ਨਾ ਅਗਲੇ ਮਹੀਨੇ ਸੂਪੂਗੀ ਪੁੜੇ ਜੇ ਤੋੜੀ ਖੜੀ ਦੀ ਮਾਂ ਕਿਤੇ ਸੂਪੇ ਰਾਤ ਬਰਾਤੇ ਉਹ ਪੁੜੇ ਦਾ ਤੋੜੂਗੀ ਚਾਚਾ ਮਹੀਨੇ ਦਾ ਲੈਗਾ ਸੂਣ ਦਾ ਜਾ ਚਾਦੀ ਕੋ ਟਾਗਲਾ ਦੇ ਚਾਚਾ ਮੇਰਾ ਤਾਕੇ ਦਾ ਚਾਹ ਨਹੀਂ ਪਾਣੀ ਮੈਂ ਤਾਂ ਮੈਂ ਨਾਲ ਗੋਆ ਟਾ ਦਾਂ ਉਹ ਕੋਈ ਨਾ ਲਿਆ ਦੇਣਾ ਜਾ ਬਗ ਜਾ ਓਏ ਹੱਥ ਕੁੱਟ ਲਿਆ ਜਾਗਰ ਨੇ ਚਾਹ ਦਾ ਗਲਾਸ ਵੜਾਉਂਦੀ ਦਾਨੀ ਹੱਥ ਕੁੱਟ ਲਿਆ ਜਾਗਰ ਨੇ ਹਾਏ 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 ਲੈ ਉਹ ਖੜੇ ਨੇ ਮੈਂ ਸਾਰਾ ਘਰ ਅੰਦਰ ਪਰੋਲਤਾ ਮੈਂ ਕਿਹਾ ਜੀ ਸੁਣਦੇ ਨੀ ਹਾਂਜੀ ਤੈਨੂੰ ਕਿਹਨੇ ਬੁਲਾਇਆ ਉਹ ਮੈਂ ਕਾਹਨੂੰ ਬੁਲਾਣਾ ਤੈਨੂੰ ਪਿੰਡਾਂ ਦੇ ਛੱਤੇ ਕਿਉਂ ਬੁਲਾਉਣਾ ਮੈਂ ਕਿਹਾ ਜੀ ਮੇਰੀ ਗੱਲ ਸੁਣਿਆ ਓ ਹਾਂ ਆ ਗਿਆ ਆ ਗਿਆ ਓ ਚਾਚਾ ਚਾਹ ਦੀ ਕੋ ਟੱਗ ਲਾ ਦੇ ਉਹ ਕਹਿੰਦੇ ਉੱਥੀ ਗੱਲਾਂ ਵਾਲੀ ਓ ਓ ਕੋਈ ਨਾ ਮੈਂ ਤਰਾਉਣਾ ਚਾਹ ਜਾ ਕੇ ਹੋਰ ਹਾਂ ਕਰ ਲਾ ਕੰਮ ਕਿਹੜਾ ਵੇਲਾ ਹੋਇਆ ਪਿਆ ਸਵੇਰ ਦਾ ਤੁਹਾਨੂੰ ਤਿਆਰ ਹੋਣ ਨੂੰ ਕਿਹਾ ਹੋਇਆ ਮੈਨੇ ਕੀ ਹੋ ਗਿਆ ਉਹਨੂੰ ਕੁੜੀ ਨੂੰ ਸੈਂਟਰ ਨਹੀਂ ਛੱਡ ਕੇ ਆਉਣਾ ਸੈਂਟਰ ਨੂੰ ਉਹ ਕਿਹੜਾ ਨਸ਼ਾ ਪੱਤਾ ਕਰਦੀ ਹੈ ਕੋਈ ਓਹੋ ਉਹ ਪੜਾਈ ਵਾਸਤੇ ਛੱਡ ਕੇ ਆਉਣਾ ਉਹਨੂੰ ਪੜਨ ਜਾਣਾ ਉਹਨੇ ਅੱਛਾ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਹਾਂ ਕੋਈ ਨਾ ਪਰ ਛੱਡਿਆ ਨਾ ਤਿਆਰ ਹੋ ਗਈ ਪ੍ਰੀਤਾ ਹਾਂ ਉਹ ਤਾਂ ਤੜਕੇ ਹੀ ਤਿਆਰ ਹੋਈ ਬੈਠੀ ਹੈ ਅੱਛਾ ਪਰ ਛੱਡਿਆ ਨਾ ਮੈਂ ਵੀ ਤਿਆਰ ਹਾਂ ਬਸ ਕੱਪੜੇ ਲੀੜਾ ਪਾ ਰੱਖਿਆ ਮੈਂ ਵੀ ਚੰਗਾ ਰੌਲਾ ਨਾ ਪਾਵੋ ਹਾਂ ਇਹਨੂੰ ਨਾ ਪਤਾ ਲੱਗ ਜਾਵੇ ਇਹ ਮਾਗਰੀ ਤੁਰ ਪਾਉਂਦਾ ਕੋਈ ਨਾ ਕੋਈ ਬਹਾਨਾ ਕਰਕੇ ਚੁੱਪ ਕਰਕੇ ਲੰਘ ਜਾ ਤੂੰ ਵੀ ਇਹਦੇ ਸਰਾਣੇ ਕਾਹਨੂੰ ਖੜੀਆਂ ਜੇ ਮੜੀ ਜੀ ਕੰਨ 'ਚ ਗੱਲ ਪਏਗੀ ਇਹ ਤਾਂ ਬਸ ਤੈਨੂੰ ਪਤਾ ਤਾਂ ਹੈਗਾ ਇਹਦਾ ਚੱਲ ਮੈਂ ਮੜਾ ਜਾ ਫੋਨ ਚੱਕ ਰਿਹਾ ਮੈਂ ਅੰਦਰ ਚੰਗਾ ਚੱਲ ਤੁਸੀਂ ਫੋਨ ਚੱਕੋ ਮੈਂ ਚਾਹ ਬਣਾਉਣੀ ਹਾਂ ਚਾਹ ਧਰ ਦੇ ਜੱਗੇ ਵਾਸਤੇ ਚੰਗਾ ਜਾਗਰਾ ਜੇ ਇਹੋ ਜਿਹੇ ਕਰਦੇ ਹੋ ਨਾ ਦੁਸ਼ਮਣਾਂ ਦੀ ਲੋੜ ਹੀ ਨਹੀਂ ਪੈਂਦੀ ਮੇਰੇ ਸਾਲ ਦੀ ਕਿਵੇਂ ਲੱਗਦੇ ਨੇ ਦੇਖ ਲੈ ਕਿਵੇਂ ਮੈਂ ਕੋਈ ਸਰੀਕੀ ਹੋਵਾਂ ਓਏ ਤੇਰਾ ਭਾਈਆਂ ਕੰਜਰ ਰਿਹਾ ਮਾੜਾ ਮੋਟਾ ਤਰਸ ਕਰਾਂ ਛੱਡ ਕੇ ਤਾਂ ਮੈਂ ਹੀ ਆਊਂਗਾ ਭਾਵੇਂ ਕੁਛ ਮਰਜ਼ੀ ਹੋ ਜੇ ਉਹ ਮੈਂ ਕਹਿੰਦੇ ਚਾਪੜੇ ਕਿਉਂ ਨਾ ਲਾਉਣੇ ਪੈ ਜਾਂਦੇ ਮੈਨੂੰ ਉਹ ਚੱਲ ਕੋਈ ਨਾ ਵੱਡਾ ਭਾਈ ਇਹਦਾ ਕੌਣ ਕਰਨਾ ਕੋਈ ਸਕੀਮ ਤਾਂ ਲਾ ਫਿਰ ਇਹਦਾ ਕਹਿ ਨਹੀਂ ਸਕਦੇ ਵੱਡੇ ਭਾਈ ਨੂੰ ਹੈ ਨਾ ਕਿ ਮੈਂ ਛੱਡ ਕੇ ਆਊਂਗਾ ਮੈਂ ਇੱਕ ਚੜੀਗਲੀ ਜੀ ਗੱਲ ਪੈ ਜੂ ਮੇਰੇ ਕਿਵੇਂ ਕਰੀਏ
जागरा दिमाग तेरा पहले दिन उत्ती बहुत तेज है, पर पता की गल है, ब्याह नहीं होया पर कि गल है, मेरी चाबी भी कट लीए कद कह दे प्रीत जा कि मैं लैके जाऊँगा, मैं तीन टाइम कपड़ा मार दें ये कि मैं दे दूँगा, मैं ये कट दा मोटरसाइकिल की हवा मेरे साल दी है वाह तेरी तेन मैं भेज दा नट गया दी जे दी मोटरसाइकिल दोनों टायर की हवा ना कड़ी ना तू की याद रखेगा कंजर दे दस तो मैं भी घर दा जी हाँ जे मेरी दाल गल जूगी सोनू दस की होंगे होर काम कर ले होर दस की करा कदे कहना खेत बाग जा कदे कहना मसनू कख पा दे क्यों मैं बेल हाँ मैं भी अद का मालक हाँ मैं मूँ कोई नहीं जानता मैं जाऊँगा तो मैं ही जाऊँगा कद आ भी ना जाए कद लड़ाई पै जाए वादू दे लेट होन लग रहा सालिए बग जा लेट हो जाएगी फोन है जो आ मैं वापस कर दी चंगा फोन मैं ले आऊंगा तेन चढ़ा लेरी पूगा फिर मैं के थोड़ी कराना ओ कोई ना तू रहा गल दा सुन मेरी देख तू है क्या मेरा छोटा भाई ओदा ठीक है ठीक है काम दा चाहे डक्का ना तोड़ बेला रे सारा मेरा अद्दा मालक हाँ। काम दा मर्जी ने करूंगा तेनू कोई नहीं कुछ कहदा ना तेरी भरजाई टोके ना मैं टोका हां सही गल है भाई बन के स्कूटर दी चाबी दे दे ओ परा हो मैं मूनक जाना काम जाना मैं ओ जग्गे दे काम है कोई दस दियो मूनक जाना मैं ओ दे दे बाद च जाई तू ओ बड़े भाई कने दिन च तीन बारी कपड़ा मारदा ए कबाड़ वांगू थोड़ी के सांभ के नहीं रखदा तू आ मोटरसाइकिल ले जा अड्डे ते पंचर लवा के मूनक जाई ओ मैं पिपले की करना है नहीं लेके जांदा तना सी तुसी बस ले जाओ इनू कुड़ी नु हां बस ते चढ़ा देना ओ बसा ही बंद पईयां ने अज दा ओ तेरी पैण नु हां सच पर तो ना लग रिया और छोटे तू फिर प्रीत नु तू छड्या पता की गल है कुमारी कुड़ी है जे मैं ना लै गया गल्ला जुड़ जाएगी मैं तेन पता है कम करके राजी नहीं गया मैं तू भी परिवार का मैंबर तेन कोई नहीं कहना तेरी भरजाई भी लग रही कहना यह बेचारी फेल हो जूगी लेट हो लग रही है भाई कहने ये कड़ा घट है वो ये बहुत कहने जलेमा कर दी है मेरा पैसे लाए आपदे हिस्से की जमीन पैसे लाके फिर लाने मेन पता की गल घर करके मेन संघ शर्म सोचनी पैंती है तुझ तो नहीं सोचते चल भाई आ जा गुडी तो मैं छड़ आना तेन चाबी तो लई नहीं शराट मेरा जग रहा नहीं होंगे
ਕਦੋਂ ਸੋਡੇ ਵਰਗੇ ਮਾੜੇ ਬੰਦੇ ਮੂਹਰੇ ਖੜੇ ਨੇ ਭਰਾ ਪਿੱਛੇ ਹੋ ਜਾ ਮਾੜਾ ਆ ਇਹਦਾ ਬੁੱਤ ਬਣਾ ਕੇ ਗੁੱਟ ਵੱਡੇ ਭਾਈ ਪਹਿਲਾਂ ਦਾ ਉਹ ਬਸ ਉਹ ਘੱਟ ਬੋਲ ਲਿਆ ਕਰ चल तू रे खड़ी की कर दिया बाग अंदर जाके रोटी पानी बना ला बना ला मेरा तो पहली दिल दुखी आ मेरे साले ने बड़ी करी वो जागर ने चल कोई ना लोड़ तो इनू भी पेगी आने जाड़ थले मेरे साले नू मैं बनाऊ बंदा इनू भी हाय वे प्रीत नहीं ਉਹ ਐਡੇ ਸ਼ਹਿਰ 'ਚ ਕੀ ਪਤਾ ਨੂੰ ਉਹਦਾ ਖੇਤਾਂ 'ਚ ਕੰਮ ਕੁੰਮ ਕਰਨ ਵਾਲਾ ਬੰਦਾ ਹੈਗੇ ਨੇ ਜੇ ਕੋਈ ਗੱਲਬਾਤ ਹੁੰਦੀ ਆ ਤੂੰ ਮੈਨੂੰ ਕਹਿ ਦਿਆ ਕਰ ਜੇ ਕਿਤੇ ਜਾਣਾ ਹੁੰਦਾ ਜਾਂ ਕੁਛ ਖਾਣਾ ਪੀਣਾ ਹੁੰਦਾ ਦੱਸ ਪੱਕਾ ਤੂੰ ਕਰਦੇ ਕਰੇਗਾ ਨਾ ਮੇਰਾ ਕੰਮ ਉਹ ਮਹਾ ਪੱਕਾ ਮੈਂ ਬਾਤ ਤੇਰੇ ਵਾਸਤੇ ਨਹੀਂ ਹੁਣ ਬੈਲੀ ਆ ਹਲ ਚਲੇ ਠੀਕ ਆ ਹੋਰ ਹੋਰ ਮੈਂ ਕੀ ਕਰਨਾ ਦੱਸ ਹੈ ਠੀਕ ਆ ਮੈਨੂੰ ਐ ਦੱਸ ਨਾਲੇ ਤੈਨੂੰ ਛੁੱਟੀ ਕਦੋਂ ਹੋਊਗੀ ਮੈਨੂੰ ਛੁੱਟੀ ਤਾਂ 2 ਵਜੇ ਹੋਊਗੀ ਪਰ ਤੂੰ ਲੈਣ ਨਾ ਆ ਜੀ ਟਾਈਮ ਨਾਲ ਇਹ ਨਾ ਵੀ ਬੱਸ ਵੀ ਨਾ ਆਵੇ मैं ता भी जाना भी तू मेरी गल सुन कदों कहने तू वेली होगी मैं नाल नाल फोन कर ली नहीं मैं उसी खड़ा हूँगा मैं भी ब्याह काम है ठीक है ना आप एक दूजे ना जाया करके आप इतने ब्याह करा पर तू आप गलत उन्होंने दसाया करा और वो तो है नहीं कम देख ला तेन फेल ही करा दे कहने अच्छ ठीक है ना उन्हें पिछले लग के तू पाली है कहने देख ला कपड़ा ही खराब करेगी साधनी बहुत आ छुट्टी होगी तेनू मेनू फोन कर दी मेनू काम है मैं इतनी हां ठीक है चल कोई ना बाय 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 हाय हाय सदके तेरे जागरा की गल है घंटा हो गया बैठे ना बारे आई एक जागरा कुड़िया बारिया सोनिया ने बेटा गोल मटोलियां हो रही तरह दिया ने कपड़े कसुते जे पा दिया ने हो रहे हिसाब दे मेरा धर्म ना मेरे ना जी लग रहा है ऐसी करता कि रोटी रुटी इतनी चक लिया करा इतनी बार च बह जा करा देख देख ही मन भर जाता है चल जागर आऊगी तो आऊरी कह के गई है कि आऊंगी कहने जाऊगी तो मेरे नाल ही दस है एक कंज की मोह लग गई कर बाय बाय कर दी थी फिर तक तो किसी कुड़ी ने ऊ नहीं बाय बाय कर गाली दिखाई ने कि नहीं दिखाई ने चल जागर बह जा कहने होर की इन्हें अखा दत्तियां कर लिया कहने जागर देख आला दाला कहने होर भुख लगी खा लांगी चलिए
ਚੱਲ ਫਿਰ ਤੂੰ ਮੇਰੇ ਨਾਲ ਹੀ ਆ ਜਾ ਭੈਣ ਮਾਵੇ ਖੜ ਕੇ ਭੈਣ ਦੇਰੀ ਕਹਿੰਦੇ ਉਹਦੇ ਕਿਹੜਾ ਦੇਖਦੀ ਆ ਪਰ ਤੇਰੀ ਗੁੱਸੇ ਹੋ ਗਏ ਕਿਉਂਕਿ ਲੇਟ ਹੋ ਗਈ ਆ ਓਏ ਕਿਹੜੀ ਦੀਦੀ ਦੀਦੀ ਦੂਦੀ ਮਾਂ ਤੂੰ ਚੱਲਦਾ ਉਹਨੂੰ ਕਿਹੜਾ ਪਤਾ ਲੱਗਦਾ ਉਹ ਕਹਿਦਾ ਗਿਆ ਕਹਿੰਦੀ ਗੁੱਸਾ ਨਹੀਂ ਕਰਦੀ ਤੂੰ ਲੈ ਜਾ ਉਹਨੂੰ ਮੈਂ ਤੈਨੂੰ ਜਾ ਕੇ ਲਿਆਵਾਂ ਗੋਲਗੱਪਿਆਂ ਵਾਲਾ ਠੀਕ ਆ ਪਰ ਫਿਰ ਛੇਤੀ ਜਾਣਾ ਠੀਕ ਆ ਉਹ ਖੜ ਜਾ ਮੈਂ ਮੱਥਾ ਟੇਕਦਾ ਇਹਨੂੰ ਬਾਹਲੀ ਚੰਗੀ ਜਗ੍ਹਾ ਲੱਗੀ ਮੈਨੂੰ ਤਾਂ ਇਹ ਸੌਣ ਲੱਗੇ ਤੁਹਾਨੂੰ ਮੇਰਾ ਮੇਰੇ ਦਾ ਜੀ ਵਾਲਾ ਲੱਗਿਆ ਉਰੇ ਆ ਕੇ ਚੱਲ ਚੱਲ ਛੇਤੀ ਕਰ ਲੇਟ ਹੋ ਰਿਹਾ ਆਪਾਂ ਬਹਿ ਜਾ ਬਹਿ ਜਾ ਚੰਗਾ ਬਈ ਕੱਲ ਨੂੰ ਫੇਰ ਆਉਂਗਾ ਮੈਂ ਕਿਉਂ ਸਾਰੀਏ ਦੇਖ ਬਜ਼ਾਰ ਤੂੰ ਦਾ ਕਹਿੰਦੇ ਉਹ ਤੈਨੂੰ ਕਿੱਥੇ ਘੁਮਾਉਂਦਾ ਤਾਂ ਮੱਚਿਆ ਰਹਿੰਦਾ ਸਾਰਾ ਦਿਨ ਕਹਿੰਦੇ ਮੈਂ ਤਾਂ ਜਿੱਦਣ ਦੀ ਆਈ ਅੱਜ ਪਹਿਲੀ ਵਾਰੀ ਬਾਜ਼ਾਰ ਦੇਖਿਆ ਦੇਖ ਲੈ ਫਿਰ ਕਿਉਂ ਓਏ ਉਹ ਤੈਨੂੰ ਕਿੱਥੇ ਘੁਮਾ ਕੇ ਰਾਜੂ ਨੇ ਨਾ ਤੈਨੂੰ ਸਾਰੇ ਨਿਕਲੇ ਉਠਾਈ ਲੱਗ ਜਾਣਗੇ ਗੱਪੇ ਖਵਾ ਕੇ ਨਾ ਬਸ ਗੇੜੀ ਨੀ ਵੱਜਿਆ ਮਿੱਠੀ ਦਾ ਜੇ ਕਹਿੰਦੇ ਹੋਰ ਪਾ ਕੀ ਮਿੱਠੀ ਮਿੱਠੀ ਤੂੰ ਬਣਾ ਕੇ ਦੇ ਕਹਿੰਦੇ ਹਾਂ ਹਾਂ ਮਜ਼ਾ ਆ ਗਿਆ ਪੂਰਾ ਬਈ ਹੈ ਨਾ ਹੋਰ ਦੱਸ ਕੁਝ ਖਾਣਾ ਜੇ ਉਹ ਦੱਸਦੀ ਤੇ ਪਤਾ ਕੀ ਲੈ ਵੱਡੇ ਭਾਈ ਨਾਲ ਆਉਂਦੀ ਤੈਨੂੰ ਉਹ ਤਾਂ ਮੱਚਿਆ ਰਹਿੰਦਾ ਤੈਨੂੰ
चंगा बड़े भाई पैसे देवा ना चल कोई ना फिर कर लगा अपना बंदे चलो जी मेरा चापड़े खानी मेथों कदे साला बना बल्ले बल्ले दा छड जागरा चल चप चलिए कानू चले मेथों कदे मुखिया खानी करनू तू क्या लगा चार मारदा फड़के चापड़े मैं कानू बादा बधाना कानू दस
तेन मेरा पता है गया वो पहला मैं भलवान रहा हो किधर गया बड़ा बेली भाई आओ फिर आज चाकर आगे चाकरा मैं कहना चापड़े पहन गए फुगरी मरवा गई तेरी की? महा मैं देखना झट बड़े बेलियां दी ऐसी की गल है एकदम भी भड़का दस है देख चाकर उस जारी सट्टा ना लाई है ना वो कल थाने पहुंच जाए और थाने ठोने ता पहुंच चुकी जे बचन गए है तू बह जा थे मैं जाना आहा भाई ओहो कोई होर भी बसा लोगे ए बाई कहने माड़ी आशकी मार दी मैं मां बड़े भाई ऐना कर कहने ठीक है ना तू दिमाग खराब ना कर यार मेरा ठीक है तू ये गल की सी कहना चार मारांगा उन्होंने तू हाथ ला के दिखा बाई दे ओ बड़े भाई तू तो ऊ गुस्से हो गए यार ओ मैं तो ऐ कहना भी महा मैं तो चार चापड़े नहीं मारा क्यों गल पवाऊंगे आपदे ठीक है ना जे मैं मर गया खप गया दस कहने तुसी ऐ कहना दी मतलब बड़े देख भाई हुन किवें बकरी बन रहा ओ तो उत्ते चढ़ चढ़ बोलदा दी ए कहना उरे आओ मैं देखदा तेरी चट ओ फसल मैं दसना लग रहा भाई फुगरी मरा गई मैं तो कुड़ी करके फुगरी मारती महा ऐ कर तू मैं बाहर कर दूंगा ओ मैं बड़े भाई लड़के थोड़े नाल की लेना यार ओ मैं तो इन टाइम बाद शहर च आई थी यार ओ बस हाथ मन के बेनती है कि तुसी माड़ा ऐ कह के बाहर जाओ हाँ कोई ना बड़े भाई कहने गलती होगी छा मेरी माड़ी जी टोर जी बन जूगी होर कुछ नहीं यार है वो मन लो देखी बड़े भाई ना करो यार ओ यार तू जड़ी गल है ना वो कह इनू भाई नू ठीक है मैं कहना ना गलती होगी बड़े भाई बस यार हां भाई देख की करना एदा लाड़े ने झट देखा है इदी बड़े ने ओ झट नहीं देखनी बड़े भाई ना जाना ये गल ता देख ले इदी करदा ने अपने फेर ओ ना गुस्से ना होए यार तुसी फेर गल देख ले दिमाग खराब कर रहा है बंदा गलती होगी मेरी टोर जी बना जो बन के पार्टी करूं मोटर घर की गड्डी दारू ठीक है ना चल फिर ठीक है कोई ना कह देना मछी लगूगी ठंड हो रही है कुछ कहोगे कवा दूंगा पक्की गल की गल है देख ला ठीक है सोच ला तू सोच ला मां सोनू मां नभा दूंगा तू नाला ठीक है चल फिर कोई ना चल ठीक है मैं थोड़ी रुक जा पा थोड़े जागर कि ज्यादा सट्टा ना मार दे दीदी भी मेरे न लड़न लग जाएंगे मेनू तो डर लगी जाता बट मैं तू तो गलती मन ली ठीक है कोई ना बड़े बैली बने फिरते ने आहो मेनू झट देखना आए ने चल जागरा शुक्र आ गया बड़े बैली बने फिरदे दे कदो मैं लिया ना जागे ना कि मैं जागरा उदा पानी बानी हो गए भज गए कि महा कम लागे कहंदे बड़े भाई गलती हो गई सानू तां पता नहीं कि तू है पर तू हाथ जी क्यों मन्नी जा रहे हो लागे ओहो ओ मैं कहनू हाथ बनदा दी हाँ? ओ मैं तां कहंदी मां मेरे मुड़े नाल हाथ उत्थ बन्नो ओ अच्छा हां ਮਾ ਪਾਣੀ ਪਾਣੀ ਕਰਤੇ ਇੱਕ ਨਾ ਤਾਂ ਮੈਂ ਮਾਰਿਆ ਹੁੰਦਾ ਉਹਦਾ ਕਹਿੰਦੇ ਵੱਡੇ ਬਾਈ ਗਲਤੀ ਹੋ ਗਈ ਉਹ ਤਾਂ ਡਰ ਗਏ ਹੋਣੇ ਆ ਪੂਰੇ ਡਰਾਤੇ ਮਹਾ ਮੈਂ ਜਿਹੜੇ ਹੱਥ ਬਣਨ ਲੱਗ ਗਏ ਚਲ ਮੈਂ ਤਰਸ ਆ ਗਿਆ ਮੈਨੂੰ ਮੈਂ ਵੀ ਮਹਾ ਕਹਿੰਦੇ ਕਿਹੜਾ ਬੰਦਾ ਪਹਿਲੀ ਨੀਵਾਂ ਹੋ ਗਿਆ ਉਹਨੂੰ ਕਾਹਨੂੰ ਕੁੱਟਣਾ ਹੈ ਨਾ ਤਾਂ ਕਰਕੇ ਮੈਂ ਛੱਡਤੇ ਹੋ ਸਹੀ ਗੱਲ ਉਹਨਾਂ ਨੇ ਅਹਿਸਾਸ ਹੋ ਗਿਆ ਚਲ ਸਾਸ ਮਾ ਪੂਰਾ ਕਰਾਤਾ ਮਹਾ ਉਹਦਾ ਪੰਜ ਸੱਤ ਬੰਦੇ ਚੜ ਕੇ ਆਏ ਦੇ ਕਿ ਇਕੱਲਾ ਬੰਦਾ ਹੁਣ ਸੱਟ ਲਾਂਗੇ ਉਹਦਾ ਪਤੀ ਨਹੀਂ ਦੀ ਕਿ ਕੌਣ ਹੈ ਅੱਛਾ ਹੋਰ ਕਦੋਂ ਮੈਂ ਦੱਸਤਾ ਨਾਮ ਵਾਸਤੇ ਫਿਰ ਤੈਨੂੰ ਪਤੀ ਆ ਕਹਿੰਦੇ ਮੇਰੇ ਨਾਮ ਦਾ ਕਹਿੰਦੇ ਕਿੰਨੀ ਚੜਾਈ ਹੈ ਨਾ ਹਾਂ ਸਹੀ ਗੱਲ ਆ ਸਾਰੇ ਪਾਸੇ ਤੇਰਾ ਨਾਮ ਆ ਦੇਖ ਲੈ ਫਿਰ ਹਨਾ ਟਾਈਮ ਕਿੰਨਾ ਹੋ ਗਿਆ ਚੱਲੀ ਆਪਾਂ ਲੇਟ ਹੋ ਰਹੇ ਆ ਦੱਸ ਦੇ ਕੁਛ ਖਾਣਾ ਪੀਣਾ ਹੁਣ ਤਾਂ ਨਹੀਂ ਨਹੀਂ ਹੁਣ ਘਰ ਜਾ ਕੇ ਖਾਵਾਂਗੇ ਪਤਾ ਕੀ ਗੱਲ ਹੈ ਮੇਰਾ ਨਾਮ ਲੈ ਦੇ ਕਿ ਨਹੀਂ ਕੋਈ ਨਹੀਂ ਤੈਨੂੰ ਕੁਛ ਕਹਿੰਦਾ ਮਾਂ ਜੇ ਤੈਨੂੰ ਕਹਿੰਦੇ ਜੇ ਕਿਸੇ ਨੇ ਕਹਿਦਾ ਨਾ ਹਾਂ ਮੇਰਾ ਨਾਮ ਬਦਲ ਦੀ ਠੀਕ ਆ ਚਲੋ ਫਿਰ ਚੱਲ ਚੱਲੀਏ
ਕਿੰਨਾ ਟਾਈਮ ਹੋ ਗਿਆ ਗਏ ਨੂੰ ਹਜੇ ਤੱਕ ਨਹੀਂ ਆਇਆ। ਲੈ ਇਹ ਤਾਂ ਆ ਗਿਆ, ਕੁੜੀ ਤਾਂ ਹੈ ਨਹੀਂ ਇਹਦੇ ਮਗਰ। ਉਹ ਕੁੱਟਦੇ ਕੱਖ ਜਗਿਆ ਕੁੱਟਦੇ ਚਾਹ ਬਸ ਮੈਂ ਸਾਨੂੰ ਪਾਣਾ। ਅੱਛਾ ਪਾ ਦੇ। ਤੁਸੀਂ ਅਸੀਂ ਆ ਗਏ, ਪ੍ਰੀਤ ਕਿੱਥੇ ਆ? ਆ ਜਾ ਮੈਂ ਬੈਠ ਕੇ ਦੱਸਦਾ ਤੈਨੂੰ। ਪ੍ਰੀਤ ਨੂੰ ਤਾਂ ਮੈਂ ਤਾਂ ਲੈ ਕੇ ਆਵਾਂ ਜੇ ਉੱਥੇ ਹੋਵੇ। ਕਿੱਥੇ ਗਈ ਫਿਰ ਉਹ? ਮੈਂ ਸੈਂਟਰ 'ਚ ਪੁੱਛ ਗਿਆ ਸੀ, ਉਹਦਾ ਕਹਿੰਦਾ ਕੋਈ ਸੰਤਰੀ ਜੀ ਪੱਗ ਵਾਲਾ ਮੁੰਡਾ ਮੋਟ ਸਕੂਟਰ 'ਤੇ ਚੜ੍ਹਾ ਕੇ ਲੈ ਗਿਆ। ਨਾ ਤੁਸੀਂ ਤਾਂ ਪਤਾ ਨਹੀਂ ਕਰਿਆ ਵੀ ਉਹ ਗਏ ਕਿੱਥੇ ਨੇ। ਹੁਣ ਮੈਂ ਉਹ ਕਹਿੰਦਾ ਲੰਘ ਗਿਆ, ਹੁਣ ਉਹਨਾਂ ਦੀ ਕੀ ਜ਼ਿੰਮੇਵਾਰੀ ਆ? ਫਿਰ ਘਰੇ ਵੀ ਨਹੀਂ ਆਏ ਉਹ, ਤੁਸੀਂ ਉਹਨਾਂ ਤੋਂ ਬਾਅਦ 'ਚ ਹੀ ਆਏ ਹੋ। ਉਹੀ ਤਾਂ ਗੱਲ ਆ, ਮੈਂ ਤਾਂ ਬਾਜ਼ਾਰ 'ਚ ਵੀ ਦੇਖ ਆਇਆ ਮੂਨ ਕਿਤੇ ਸਾਰੇ 'ਚ, ਮੈਨੂੰ ਤਾਂ ਕਿਤੇ ਨਹੀਂ ਮਿਲੇ ਉਹ। ਹੋਰ ਨਾ ਕੋਈ ਚੰਦ ਚਾੜ ਦੇਣ। ਮੈਨੂੰ ਤਾਂ ਆਪ ਇਹੀ ਡਰ ਲੱਗਿਆ ਪਿਆ ਕੀ ਮੂੰਹ ਦਿਖਾਵਾਂਗੇ। ਇਹਨੇ ਤਾਂ ਜਾਨ ਦੁਖੀ ਕਰਖੀ ਆ ਜਾਗਰ ਜੀ ਨੇ। ਆ ਗਏ ਆਉਣ ਦੇ, ਇਹਦੀਆਂ ਬੋਧੀ ਜੀ ਮੈਂ ਪੱਟਦੀ ਆ। ਤੂੰ ਸਮਝਾ ਦੀ ਮਾੜਾ ਮੋਟਾ ਪ੍ਰੀਤ ਨੂੰ, ਚੰਗਾ ਇਹਨੂੰ ਵੜਨ ਦੇ ਤਾਂ ਸਹੀ ਅੰਦਰ। ਹਾਂ ਅਦੇ ਦਾ ਸ਼ਰਮ ਲਾ ਰੱਖੀ ਹੈ ਇਹਨੇ। ਚੱਕ ਬਈ ਲੈ ਚਾਹ ਕਰ ਲੂ। ਤੈਨੂੰ ਸੰਗ ਸ਼ਰਮ ਹੈਗੀ ਹੈ ਕਿ ਨਹੀਂ ਹੈਗੀ ਮਾੜੀ ਮੋਟੀ? ਨਾ ਤੈਨੂੰ ਕਿਹਨੇ ਕਿਹਾ ਸੀ ਵੀ ਇਹਨੂੰ ਲੈ ਕੇ ਆ? ਓਏ ਕੰਜਰ ਦੇ ਉਹ ਛੋਟੀ ਨਹੀਂ ਹਿਸਾਬ ਆਉਂਦਾ, ਪਹਿਲਾਂ ਨਾ ਹੱਥ ਬੰਨੋ ਲੱਗ ਰਹੇ ਕਿ ਲੈ ਜਾ ਹੁਣ ਤੁਸੀਂ ਆ ਕੇ ਹੋਈ ਲੱਗੇ ਨਾ ਕੰਮ ਦਿਖਾਇਆ ਜਿਹਨੇ ਕਰਤੂ ਦੱਸਦੀ ਸੁਣਨੇ। ਨਾ ਕਿਹੜਾ ਟਾਈਮ ਹੋਇਆ ਪਿਆ? ਉਹ ਭੈਣ ਮਰਾਵੇ ਖੜ ਕੇ ਟਾਈਮ ਮੀਂਹ ਪੈਣ ਲੱਗ ਗਿਆ ਸੀ ਅੱਡੇ 'ਚ ਖੜ ਕੇ, ਦੱਸ ਫਿਰ ਕੀ ਹੋ ਗਿਆ? 3 ਘੰਟੇ ਹੋ ਗਏ ਇਹਨੂੰ ਛੁੱਟੀ ਹੋਈ ਨੂੰ। ਓਏ ਕਹਿੰਦੀ ਮੈਂ ਖਾਣਾ ਪੀਣਾ ਇਹਨੂੰ ਮੈਂ ਗੋਲ ਗੱਪੇ ਖਵਾਉਣ ਵੱਗ ਗਿਆ, ਉੱਥੇ ਆ ਗਿਆ ਮੀਂਹ। ਓਏ ਮੇਰੀ ਕਾਸ਼ਤੀ ਤਾਂ ਦੱਸ ਦਿਓ ਕਿੱਥੇ ਆ? ਤੁਸੀਂ ਤਾਂ ਕਹਿੰਦੇ ਲੋਕਾਂ ਨਾਲ ਗੱਲਾਂ ਕਰਨੀਆਂ ਦੀਆਂ, ਘਰ 'ਚ ਹੀ ਗੱਲਾਂ ਹੋਈ ਜਾਂਦੀਆਂ। ਨਾ ਘਰੇ ਹੈ ਨਹੀਂ ਖਾਣ ਪੀਣ ਨੂੰ ਕੁਛ ਵੀ, ਤੂੰ ਉੱਥੇ ਬਾਜ਼ਾਰ 'ਚ ਲਈ ਫਿਰਦਾ, ਤੈਨੂੰ ਮਾੜੀ ਮੋਟੀ ਚੰਗ ਸ਼ਰਮ ਤਾਂ ਚਾਹੀਦੀ ਆ, ਲੋਕ ਕੀ ਕਹਿਣਗੇ? ਓਏ ਜੇ ਲੋਕ ਸੁਣਨ ਨੂੰ ਪਹਿਲਾਂ ਸੋਚ ਹੁੰਦੀ ਉਦੋਂ ਮੇਰੇ ਨਾਲ ਨਾ ਤੋੜਦੇ, ਉਹ ਤਾਂ ਮੇਰੇ ਸਾਰਾ ਮੇਰੀ ਛਾਤੀ 'ਚ ਚੜ੍ਹਨ ਲੱਗੇ, ਕਹਿੰਦੇ ਲੈ ਜਾ ਜਾਗਰ ਪਹਿਲਾਂ ਕਹਿੰਦੇ ਤੋੜਨਾ ਸੀ ਮੈਨੂੰ। ਆ ਨਹੀਂ ਪ੍ਰੀਤ ਤੈਨੂੰ ਤਾਂ ਪਤਾ ਚਾਹੇ ਆਉਣਾ ਚਾਹੀਦਾ ਸੀਗਾ, ਮੈਨੂੰ ਭੁੱਖ ਲੱਗੀ ਸੀ। ਓਏ ਤੂੰ ਪ੍ਰੀਤ ਨੂੰ ਮਾੜਾ ਕਹਿ, ਤੂੰ ਮੇਰੇ ਨਾਲ ਗੱਲ ਕਰ ਸੀਗਾ ਨਾ? ਮੈਂ ਤੈਨੂੰ ਕਿਹਾ ਸੀ ਵੀ ਤੂੰ ਫੋਨ ਕਰਦੀ ਤੇ ਜੀਜਾ ਤੈਨੂੰ ਲੈਣ ਗਿਆ ਸੀਗਾ। ਮੰਗਵਾ ਮੋਟਰਸਾਈਕਲ ਲਿਆ ਮੈਂ ਪਿੰਡ 'ਚੋਂ। ਸਾਲਾ ਬੜਾ ਜਿੱਜੇ ਦੀ ਕਹਿੰਦੇ ਉਹ ਜੇ ਇਹ ਜਿਹਾ ਹੁੰਦਾ ਪਹਿਲਾਂ ਲੈ ਜਾਂਦਾ, ਕਬਾੜ ਮੋਟਰਸਾਈਕਲ ਖੜਾ ਕੇ ਸੋਲੇ। ਉਹ ਕਿਸੇ ਦਾ ਮੰਗ ਕੇ ਲੈ ਕੇ ਗਿਆ? ਓਏ ਮੈਨੂੰ ਪਤਾ ਹੈ ਕੀ ਵਿਚਾਰੀ ਇਕੱਲੀ ਕੁੜੀ ਹੈ, ਮੈਂ ਉੱਥੇ ਖੜ ਗਿਆ, ਮੈਂ ਕੌਣ ਲੈ ਕੇ ਜਾਊਗਾ, ਇਹਦਾ ਕੀ ਪਤਾ ਲੱਗਦਾ ਟਾਇਰ ਪੈਂਚਰ ਫੇਲ ਹੋ ਜੇ। ਤੇਲੀ ਪੈਣ ਨੂੰ ਉਹ ਪੈ ਗਿਆ ਜੱਫਾ, ਬਸ ਜਲੂਸੀਏ ਆਨਸਰ ਕਰਤਾ ਜਲੂਸੀਆ, ਦੋਏ ਭਾਈ ਭਲੂਪੀਏ ਨੇ ਅਲੇ ਦੀ ਖੂੰਦੀ ਆ ਚਾਚੀ ਇਹੀ ਜੀ ਹੋ ਗਈ। ਉਹ ਸਾਲਾ ਦਿਨ ਐ ਕੂਤ ਪਤਾ ਕਲੀਏ ਜਾਣਗੇ, ਅੱਖ ਜੁੰਗਲ ਮਾਰਨ ਤੱਕ ਜਾਂਦੀ ਆ ਉਹ ਮੇਰਾ ਰਿਕਾਰਡ ਨਾ। ਨਹੀਂ ਤੂੰ ਕਹਿ ਕੇ ਗਿਆ ਸੀਗਾ? ਓਏ ਸੋਨੂੰ ਹਰੇਕ ਗੱਲ ਹੁਣ ਮੈਨੂੰ ਪੁੱਛ ਕੇ ਜਾਣੀ ਪਿਆ ਕਰੂਗੀ। ਉਹ ਮੇਰੇ ਤੇ ਕੰਧ ਕੱਢ ਦਿਓ ਕੰਧ, ਜੇ ਮੇਰੇ ਤੇ ਇੰਨੇ ਲੱਗ ਦਿਓ ਉਹ ਮੇਰੇ ਸਾਹ ਦਿਓ, ਮੈਂ ਕੀ ਮਾੜਾ ਕਰਤਾ ਜੇ ਮੇਰੇ ਨਾਲ ਆ ਗਈਏ। ਆ ਦੇਖ ਲਓ ਨਾਲ ਕਿਉਂ ਮੱਥਾ ਮਾਰਦੇ ਆ, ਤਾਂ ਪੱਥਰ ਦੇ ਬੂੰਦ ਪਈ ਨਾ ਪਈ ਇੱਕ ਬਰਾਬਰ ਆ ਇਹਦੇ, ਜਾ ਤੂੰ ਕੰਮ ਕਰ ਲੈ ਬਈ। ਓਏ ਤੁਸੀਂ ਉਹ ਐ ਗਣ ਵਾਲ ਲੈ ਜਾ ਪਈ ਕਨੇ, ਮਾ ਬੰਨੇ ਹੱਥ ਮੇਰੇ ਨਾਲ ਨਾ ਬੋਲਿਆ ਕਰੋ, ਕੰਜ ਤਾਂ ਮੇਰੇ ਦਾ ਕਨੇ ਰੱਬ ਦਾ ਰੂਪ ਆ, ਮੈਂ ਤਾਂ ਇਹ ਮਾੜਾ ਕੰਮ ਕਿਤੇ ਵੀ ਨਿਕਲਿਆ। ਹੈਗਾ ਤੂੰ ਰੱਬ ਦਾ ਰੂਪ? ਲੈ ਜਾ ਆਪਦੀ ਭੈਣ ਨੂੰ, ਤੇਰੀਆਂ ਭੈਣਾਂ ਵਰਗੀਆਂ 3500 ਫਿਰਦੀਆਂ ਨੇ ਦਾਲੇ ਦਲ ਕਦੇ ਹੋਰ ਚੌੜ 'ਚ ਫਿਰਦੇ ਹੋਣਗੇ, ਸਾਲੇ ਬਣੇ ਨੇ ਉਹਦੇ ਠੁੱਕਦੇ। ਬੇਇੱਜ਼ਤੀ ਨੂੰ ਕੀ ਬੇਇੱਜ਼ਤੀ ਹੈ ਕਹਿੰਦੇ, ਉਹ ਪਹਿਲਾਂ ਤੂੰ ਸੈਣਾ ਪੈਣਾ ਹੋ ਰਿਹਾ, ਚੌੜਾ ਹੋ ਰਿਹਾ, ਵੱਡਾ ਭਾਈ ਤੈਨੂੰ ਮੈਂ ਤਾਂ ਨਹੀਂ ਮਾੜਾ ਬੋਲਦਾ। ਓਏ ਪਹਿਲਾਂ ਤੁਸੀਂ ਮੇਰੇ ਹਾੜੇ ਕੱਢਣ ਲੱਗੇ, ਓਏ ਹੁਣ ਤੁਸੀਂ ਮੇਰੇ ਤੇ ਗੱਲ ਪੈਣ ਲੱਗੇ, ਗੱਲਾਂ ਕੋਈ ਯਾਰ ਇਹ ਬੰਦਿਆਂ ਲਈ ਯਾਰ। ਓਏ ਮਾੜਾ ਮੋਟਾ ਟਕੇਈ ਨਾਲ ਬੋਲਿਆ ਕਰਨਾ, ਵੱਡੂ ਖਾਊ ਫੇਰ ਤਾਂ ਇਹਦਾ ਤੇ ਰਿਸ਼ਤਾ ਨਹੀਂ ਕਰਾਉਂਦੇ। ਓਏ ਭੈਣ ਮੁੜਾਵੇ ਖੜਕਾ ਹੈ ਰਿਸ਼ਤਾ ਤੁਸੀਂ ਕਿੱਥੇ ਕਰਾਉਣੇ ਹੋ? ਜੇ ਰਿਸ਼ਤਾ ਕਰਾਉਣੇ ਹੁੰਦੇ ਮੈਂ ਕਾਹਨੂੰ ਮੋਟਰਸਾਈਕਲ ਫਿਰਦਾ ਖਿੱਚੀ, ਇਹਨੂੰ ਦੱਸਾਂ ਕਿੱਥੇ? ਬਸ ਸਮਝਦੇ ਨਹੀਂ, ਅੱਖ ਦੇ ਸ਼ਾਇਦ ਨਾ ਸਮਝਦੇ ਹੋਣਗੇ ਤੁਸੀਂ। ਜਾ ਠੰਡਾ ਹੋ ਜਾ, ਅੰਦਰ ਪਾਣੀ ਪੂਣੀ ਪੀ ਲਾ। ਓਏ ਆ ਗਿਆ ਆ ਕੇ ਘਲੇ ਦੇਖ ਲਿਆ, ਪੈਰ ਨੀ ਪਿਆ ਉਹਦੀ ਲਾਗੇ ਕੂਤ ਬਚਾਉਣ ਗੱਲ ਹੈ। ਓਏ ਜੱਗੇ ਤੈਨੂੰ ਪਤਾ ਤਾਂ ਹੈਗਾ ਉਹ ਇਹਨਾਂ ਦਾ ਤਾਂ ਬੋਲ ਮਾਰੀ ਜਾਂਦੇ ਨੇ, ਪਹਿਲਾਂ ਤਾਂ ਮੇਰੇ ਹਾੜੇ ਕੱਢਣ ਲੱਗ ਗਏ ਕਹਿੰਦੇ ਲੈ ਜਾ ਉਹ, ਕਦੋਂ ਮੈਂ ਲੈ ਗਿਆ ਹੋਣਾ ਆਹ ਲਈ ਕਹਿੰਦੀ ਮੈਂ ਗੋਲ ਗੱਪੇ ਖਾਣੇ ਨੇ।
अच्छा सोरा रख वाले गोलगप्पे हुए और गोलगप्पे खवा के ना यार पूछना फिर असि पार्क जाके जवाब भी बना जाके ओका जी ते बैठे हुए ओए सारा मी जगे ऊपर दी लंगे साडे दोनों दे हुए ओए ऐ ना कर जगला मन तक कदे कदे कुछ कुछ जा होन लगे ना भला ओए सोना ते हुंदा कुछ कुछ हुंदा साडा तो बाली कुछ हो गया हुंदा चुप करके जगे पर जगे सवाद बड़ा धर्म कहने मेनू तो लगे की मेरे तो बही हो गया कोई ना पेंडा ना छी बड़ा भाई है ये थोड़ा लाला डेग दिया फली जाता उ तू कौन लखी बस ठीक है जगे कहने दोनों को मिल गए कहने अगे ना गल करनी बस स्कूटर के फिर नाल चपकी मिली चल कोई ना पतंत्र अज तक खड़िया फिरता मरकुड़ी